الحمد لله الحمد لله نحمده ونستعينه ونستغفره ونؤمن به ونتوكل عليه ونعوذ بالله من شرور أنفسنا ومن سيئات أعمالنا من يهد الله فلا مضل له ومن يضلل فلا هادي له ونشهد أن لا إله إلا الله وحده لا شريك له ونشهد أن محمدًا عبده ورسوله أما بعد فإن خير الحديث كتاب الله وخير الهدي هدي محمد صلى الله تعالى عليه وسلم وشر الأمور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد أما بعد فأعوذ بالله من الشيطان الرجيم بسم الله الرحمن الرحيم النبي أولى بالمؤمنين من أنفسهم وأزواجه أمهاتهم هر قسم دی حمد و ثنا اللہ جل شانہ دی ذات اقدس واسطے ہے اے چل رہا ہے ذرا چل رہا درود و سلام
آقائے کائنات سید الاولین والآخرین، امام اعظم، امام کائنات، امام المرسلین، امام المجاہدین، سیدنا جناب محمد رسول اللہ صلی اللہ علیہ وآلہ وسلم دی ذات اقدس و اطہر و اعلیٰ اور بالا واسطے، حضرات ذی وقار، اللہ رب العزت دا نہایت ہی فضل و کرم ہے، اودی توفیق خاص نال آج جس مقام تے جمع ہوئے ہیں، دعا کرو اللہ تعالی میرا اور تساں ساریاں دا اس مقام تے جمع ہونا اپنی بارگاہ دے اندر قبول و منظور فرمائے۔ آج دے خطبہ جمعۃ المبارک دے اندر انشاءاللہ قرآن اور صحابہ دے عنوان تے گفتگو کیتی جائے گی۔ قرآن دا اور صحابہ دا آپس اندر بڑا گہرا تعلق ہے، اتنا گہرا تعلق ہے کہ جیڑا بندہ صحابہ دا منکر ہوندا ہے وہ بندہ قرآن دا بھی منکر ہوندا ہے۔ جس انسان نو صحابہ تے ایمان نہیں، صحابہ تے یقین نہیں، اس بندے نو قرآن تے بھی ایمان نہیں اور قرآن تے یقین بھی نہیں۔ اودی وجہ کیا ہے؟ اودی وجہ یہ ہے کہ قرآن آیا ہی صحابہ دے رستے نال۔ اج سمجھو آسمانا تو قرآن اللہ نے جبریل امین نو دیتا، جبریل امین نے اوہی قرآن لیا کے میرے پیغمبر نو دیتا، اور میرے پیغمبر نے اوہی قرآن اپنے صحابہ نو دیتا، اور صحابہ نے اوہی قرآن پوری امت نو دیتا۔ جنہیں صحابہ نو منیا نہیں گویا انہیں قرآن نو منیا نہیں۔ نبی پاک علیہ الصلات والسلام دے پاک دور اندر قرآن پاک نو صحابہ خود لکھیا کردے سن، اللہ دے پیغمبر دے آرڈر دے مطابق جدو جبریل آسمانا تو قرآن لے کے آندا تے نبی پاک نے اپنے صحابہ دیاں ڈیوٹیاں لگائیاں سن، آپ فوراً بلا لیں دے اور فرما دے کہ اس آیت نو اس سورت اندر لکھ دیو، اے آیت آسمانا تو ہنے اتری، اور کم و بیش میرے پیغمبر علیہ الصلات والسلام دی زندگی دے اندر ہی قرآن پاک دے نسخے 17 دی تعداد اندر موجود سن۔ وہ الگ بات ہے کہ قرآن پاک کتابی شکل اندر نہیں سی، کو کھجور دے پتیاں تے لکھیا، کسے کول اگر کوئی چمڑا ہے انہیں چمڑے تے لکھ دیتا، کسے کول اگر کوئی پتھر دی تختی ہے انہیں عہدے تے لکھ دیتا۔ یعنی پورے قرآن دے 30 پاریاں دے انج بنائیے نسخے تے تقریباً 17 نسخے پیغمبر دے دور اندر موجود سن، اور او لکھوان والے اللہ دے پیغمبر سن، لکھن والے پیغمبر دے صحابہ سن، اور میرے پیغمبر علیہ الصلات والسلام دے دور اندر کم و بیش قرآن دے جڑے حافظ صحابہ سن انہاں دی تعداد 10,000 دے قریب ہے۔
دس ہزار میرے پیغمبر دے صحابہ اللہ دے قرآن نو آپ دے دور اندر یاد کر چکے سن، یاد سی، انہاں نے حفظ کیتا قرآن. اگر صحابہ ہی نہیں تے پھر قرآن کا دا، اگر صحابہ نو نہیں مننا تے پھر قرآن نو کا دا منے. قرآن تے آئے ہی انہاں دے رستے تو، اس تو ہٹ کے کسے دوسرے رستے تو نہیں آئے. اور نبی صلی اللہ علیہ وسلم دے دور پاک تو بعد سیدنا حضرت ابو بکر صدیق رضی اللہ تعالی عنہ دا دور آیا. آپ دے دور اندر جنگاں دی ایک مہم شروع ہوئی تو سیدنا حضرت فاروق اعظم رضی اللہ تعالی عنہ نے آپ نو مشورہ دیتا کہ اے امیر المسلمین، خلیفۃ المؤمنین، خلیفہ اول، خلیفہ بلا فصل سیدنا حضرت ابوبکر صدیق جی، مینو انج لگدا ہے جنگاں دا دور شروع ہو گیا ہے، شہادتاں ہون گیاں، صحابہ اکرام نو قرآن یاد ہے، کسے کول کتنا قرآن، کسے کول کتنا قرآن، تو میں چاہنا اسی سارا قرآن جمع کر لئیے، ایک کتابی شکل بنا لئیے، ایک نسخہ بنا لئیے، تاکہ انہاں دی شہادت دے نال نال قرآن دا حصہ بھی نہ جائے. تو سیدنا حضرت عمر رضی اللہ تعالی عنہ نے اس مشورے دے اتے حضرت ابوبکر صدیق رضی اللہ تعالی عنہ نے ایک میٹنگ بلائی اور نبی پاک دے جتنے اکابر صحابہ سن سارے نو اکٹھا کیتا اور سارے نو جمع کر کے اس گل تے مشاورت کیتی گئی. سارے صحابہ نے بات آکھی بالکل ٹھیک ہے، قرآن پاک نو ایک نسخہ بنانا چاہیے. تو پھر آپ نے حضرت زید بن ثابت رضی اللہ تعالی عنہ دی ڈیوٹی لگائی، فرمایا تسی قرآن جمع کرو گے، کیونکہ حضرت زید خود بھی قرآن پاک دے قاری اور حافظ سن. آپ نے قرآن جمع کرن دا ارادہ کیتا اور ایویں جمع نہیں ہویا. حضرت زید فرما دے رہے جدو کوئی میرے کو قرآن دی آیت لے کے آندا، آگے کہندا زید اے آیت میں اللہ دے پیغمبر کو سنی سی، آپ بھی حافظ سن، پہلے آپ دی تصدیق کر دے پھر حضرت ابو بکر کو تصدیق کروا دے، کیونکہ حضرت ابو بکر بھی قرآن دے حافظ اور قاری سن، پھر حضرت فاروق اعظم کو قرآن دی اس آیت دی تصدیق کرا دے، کیونکہ حضرت فاروق اعظم بھی قرآن دے حافظ اور قاری سن، حضرت عبی بن کعب کو تصدیق کروا دے، حضرت ابن مسعود کو تصدیق کروا دے، حضرت ابن عباس کو تصدیق کروا دے، حضرت ابو سعید الخدری کو تصدیق کروا کے تے پھر قرآن پاک دی اس آیت نو نسخے دے اندر درج پھر بھی نہیں سی کیتا جاتا. کدوں کیتا جاتا؟ جدوں وہ آن والا بندہ دو گواہ لے کے آتا سی، وہ آن والا بندہ دو گواہ پیش کردا کہ ہاں ہاں یہ صحیح کہہ رہے ہیں. جدو نبی پاک قرآن دی آیت پڑھ دے پیسن اسی دوویں ادو موجود سن، تے تیجا اے وی سی. جدو دو گواہ ہوندے، ایک قرآن دی آیت لے کے آن والا ہوندا، پھر قرآن دی اس آیت نو نسخے دے اندر پھر بھی نہیں سی لکھیا جاتا. پھر کدو لکھیا جاتا؟ پھر جتنی آیات میرے پیغمبر دے بقیہ صحابہ کو دیاں سن ساریاں ایتاں پڑھیاں جاندیاں، انہاں دے تراجم و مفاہم تے غور کیتا جاندا، آیا جیڑی اے ایت لے کے آیا ہے کتے انہاں ایتاں دے متضاد تے نہیں؟ کوئی ایسی ایت اپنے کولوں تے نہیں بنا کے لے آیا جیڑی اسلام اندر خلل واقع کرے، جیڑی پیغمبر تے اتری نہ ہوئے؟ اتنی تصدیق تو بعد پھر اس نسخے دے اندر اس آیت نو درج کیتا جاندا. جڑے صحابہ اتنی امانت نال قرآن پاک دا نسخہ تیار کر کے میرے تیرے تک پہنچا گئے، جے سونیا صحابہ ہی ٹھیک نہیں پھر من قرآن ہی ٹھیک نہیں. اللہ اکبر، اللہ، ایڈی تصدیق نال قرآن پاک نو جڑا لکھیا گیا ہے. اور لکھن والے کون نے؟ اینو ترتیب دین والے کون نے؟ بھیجن والا اللہ ہے،
ਸੁਣਾਉਣ ਵਾਲਾ ਰਸੂਲੁੱਲਾ ਹੈ ਔਰ ਮੇਰੇ ਤੇਰੇ ਤੱਕ ਪਹੁੰਚਾਉਣ ਵਾਲੇ ਪੈਗੰਬਰ ਦੇ ਸਹਾਬਾ ਹੈ। ਸੈਯਦਨਾ ਫਾਰੂਕ ਆਦਮ ਦਾ ਦੌਰ ਗੁਜ਼ਰਿਆ, ਉਹ ਨੁਸਖਾ ਚੱਲਦਾ ਰਿਹਾ। ਉਹਦਾ ਨਾਮ ਉਮ ਸੀ, ਕੁਰਾਨ ਨਹੀਂ ਸੀ, ਉਮ ਉਮ ਉਹਦਾ ਨਾਮ ਸੀ। ਉਹ ਨੁਸਖਾ ਹਜ਼ਰਤ ਬਕਰ ਸਿੱਦੀਕ ਦੇ ਦੌਰ ਅੰਦਰ ਰਿਹਾ, ਹਜ਼ਰਤ ਫਾਰੂਕ ਆਦਮ ਦੇ ਦੌਰ ਅੰਦਰ ਰਿਹਾ, ਫਿਰ ਹਜ਼ਰਤ ਫਾਰੂਕ ਆਦਮ ਦੇ ਦੌਰ ਤੋਂ ਬਾਅਦ ਸੈਯਦਾ ਹਫਸਾ ਰਜ਼ੀ ਅੱਲਾਹੁ ਤਾਲਾ ਅਨਹਾ ਉਮਰ ਮੁਮਿਨੀ ਮੇਰੀ ਔਰ ਤੁਹਾਡੀ ਮਾਂ ਜੀ ਦੇ ਕੋਲ ਚਲਾ ਗਿਆ, ਔਰ ਫਿਰ ਹਜ਼ਰਤ ਉਸਮਾਨ ਰਜ਼ੀ ਅੱਲਾਹੁ ਤਾਲਾ ਅਨਹੋ ਨੇ ਆਪਣੇ ਦੌਰੇ ਪਾਕ ਅੰਦਰ ਖਲੀਫਾ ਸੋਮ ਨੇ ਉਸ ਕੁਰਾਨ ਪਾਕ ਦੇ ਨੁਸਖੇ ਨੂੰ ਜਿਹਨੂੰ ਉਮ ਨਾਮ ਦਿੱਤਾ ਗਿਆ ਸੀ ਉਹਨੂੰ ਸਾਹਮਣੇ ਰੱਖ ਕੇ ਸਹਾਬਾ ਇਕਰਾਮ ਨੂੰ ਜਮ੍ਹਾਂ ਕਰਕੇ ਫਿਰ ਉਹਨੂੰ ਕਿਤਾਬੀ ਸ਼ਕਲ ਦਿੱਤੀ, ਕਾਗਜ਼ ਉੱਤੇ ਤਹਰੀਰ ਕੀਤਾ। ਅੱਜ ਵੀ ਮੱਕਾ ਮੁਕਰਮਾ ਔਰ ਮਦੀਨਾ ਮੁਨੱਵਰਾ ਦੇ ਅੰਦਰ, ਮਦੀਨਾ ਮੁਨੱਵਰਾ ਮਸਜਿਦ ਨਬੀ ਦੇ ਉਤਲੇ ਹਿੱਸੇ ਦੇ ਅੰਦਰ ਜਿੱਥੇ ਪੁਰਾਣੇ ਵਕਤ ਦੀਆਂ ਪੁਰਾਣੀਆਂ ਚੀਜ਼ਾਂ ਮੌਜੂਦ ਨੇ, ਯਾਦਗਾਰ ਚੀਜ਼ਾਂ ਮਸਜਿਦ ਨਬੀ ਦੀਆਂ, ਉਹਨਾਂ ਵਿੱਚ ਉਹ ਕੁਰਾਨ ਵੀ ਹਜ਼ਰਤ ਉਸਮਾਨ ਵਾਲਾ ਮੈਂ ਖੁਦ ਆਪਣੀਆਂ ਅੱਖਾਂ ਨਾਲ ਵੇਖ ਕੇ ਆਇਆ। ਕੁਰਾਨ ਐਵੇਂ ਆ ਗਿਆ, ਸਹਾਬਾ ਨੇ ਜ਼ਿੰਮੇਦਾਰੀ ਨਾਲ ਕੁਰਾਨ ਪਹੁੰਚਾਇਆ। ਅੱਲਾਹ ਅਕਬਰ। ਔਰ ਜਨਾਬ ਉਸਮਾਨ ਨੇ ਫਿਰ ਕੁਰਾਨ ਦੇ ਨੁਸਖਿਆਂ ਨੂੰ ਪੂਰੀ ਦੁਨੀਆ ਅੰਦਰ ਫੈਲਾਇਆ ਔਰ ਖੁਦ ਵੀ ਕੁਰਾਨ ਨਾਲ ਇਤਨਾ ਪਿਆਰ ਕਰਦੇ ਸਨ, ਇਤਨਾ ਪਿਆਰ ਕਰਦੇ ਸਨ। ਪੁੱਛਣ ਵਾਲੇ ਨੇ ਪੁੱਛਿਆ, ਉਸਮਾਨ ਜੀ ਤੁਹਾਨੂੰ ਤੇ ਪਾਣੀ ਨਹੀਂ ਪੀਣ ਦਿੱਤਾ ਜਾਂਦਾ, ਤੁਹਾਡੇ ਘਰ ਅੰਦਰ ਖਾਣਾ ਨਹੀਂ ਹੁੰਦਾ, ਭੁੱਖ ਪਿਆਸ ਲੱਗਦੀ, ਉਹ ਕੀ ਕਰਦੇ ਜੇ? ਫਰਮਾਇਆ, ਭੁੱਖ ਲੱਗੇ ਪਿਆਸ ਲੱਗੇ ਕੁਰਾਨ ਪੜ੍ਹ ਲਈਦਾ, ਭੁੱਖ ਵੀ ਲੱਥ ਜਾਂਦੀ ਹੈ ਪਿਆਸ ਵੀ ਲੱਥ ਜਾਂਦੀ ਹੈ। ਸਹਾਬਾ ਤੇ ਕੁਰਾਨ ਦਾ ਇਤਨਾ ਅਦਬ ਕਰਦੇ ਸਨ। ਔਰ ਲੋਗੋ, ਸਹਾਬਾ ਦੀ ਗਿਜ਼ਾ ਕੁਰਾਨ ਸੀ, ਸਹਾਬਾ ਨੇ ਕੁਰਾਨ ਨੂੰ ਦਵਾ ਵੀ ਬਣਾਇਆ, ਕੁਰਾਨ ਨੂੰ ਸ਼ਫਾ ਵੀ ਬਣਾਇਆ, ਕੁਰਾਨ ਨੂੰ ਗਿਜ਼ਾ ਵੀ ਬਣਾਇਆ। ਔਰ ਹਜ਼ਰਤ ਨਾਫੇ ਰਹਿਮਤੁਲਾਹ ਤਾਲਾ ਅਲੈਹ ਫਰਮਾਉਂਦੇ ਨੇ, ਮੈਂ ਉਹ ਕੁਰਾਨ ਆਪਣੀਆਂ ਅੱਖਾਂ ਨਾਲ ਵੇਖਿਆ। ਹੈ ਕਿਹੜਾ ਕੁਰਾਨ? ਫਰਮਾਇਆ, ਉਹ ਕੁਰਾਨ ਜਿਹੜਾ ਹਜ਼ਰਤ ਉਸਮਾਨ ਰਜ਼ੀ ਅੱਲਾਹੁ ਤਾਲਾ ਅਨਹੋ ਪੜ੍ਹਦੇ ਪੈ ਸਨ ਅਤੇ ਆਪ ਦੀ ਗੋਦ ਵਿੱਚ ਪਿਆ ਸੀ ਜਦੋਂ ਆਪ ਨੂੰ ਸ਼ਹੀਦ ਕੀਤਾ ਗਿਆ। ਫਰਮਾਉਂਦੇ ਨੇ, ਕੁਰਾਨ ਮੇਰੇ ਕੋਲ ਆਇਆ, ਮੈਂ ਕੁਰਾਨ ਨੂੰ ਪਕੜਿਆ, ਮੈਨੂੰ ਦੱਸਣ ਵਾਲਿਆਂ ਦੱਸਿਆ, ਜਨਾਬ ਉਹ ਹੀ ਕੁਰਾਨ ਹੈ ਜਦੋਂ ਹਜ਼ਰਤ ਉਸਮਾਨ ਸ਼ਹੀਦ ਹੋਏ ਆਪ ਦੀ ਗੋਦ ਵਿੱਚ ਪਿਆ ਸੀ। ਫਰਮਾਉਂਦੇ ਨੇ, ਮੈਨੂੰ ਇਹ ਵੀ ਦੱਸਣ ਵਾਲਿਆਂ ਦੱਸਿਆ ਕਿ ਆਪ ਉਦੋਂ ਇਹ ਆਇਤ ਪੜ੍ਹਦੇ ਪੈ ਸਨ, ਫਾਇਨ ਆਮਨੂ ਬਿਮਿਸਲੀ ਮਾ ਆਮੰਤੁਮ ਬਿਹੀ ਫਕਦ ਇਹਤਦਉ ਵਇਨ ਤਵੱਲਉ ਫਇਨਮਾ ਹੁਮ ਫੀ ਸ਼ਿਕਾਕ ਫਸਯਕਫੀਕਹੁਮ ਅੱਲਾਹ। ਫਰਮਾਉਂਦੇ ਨੇ, ਮੈਂ ਔਰਾਕ ਪਲਟਦਾ ਗਿਆ ਪਲਟਦਾ ਗਿਆ, ਜਦੋਂ ਮੈਂ ਇਸ ਆਇਤ 'ਤੇ ਪਹੁੰਚਿਆ ਮੈਂ ਹਜ਼ਰਤ ਉਸਮਾਨ ਦੇ ਖੂਨ ਦੇ ਛਿੱਟੇ ਇਸ ਆਇਤ ਦੇ ਉੱਤੇ ਵੇਖੇ। ਕੁਰਾਨ ਦਾ ਅਤੇ ਸਹਾਬਾ ਦਾ ਗਹਿਰਾ ਤਾਲੁਕ ਹੈ। ਸਹਾਬਾ ਨੂੰ ਨਾ ਮੰਨਣਾ ਇੰਝ ਹੀ ਜਿਵੇਂ ਕੁਰਾਨ ਨੂੰ ਨਾ ਮੰਨਣਾ। ਔਰ ਮੇਰੇ ਪੈਗੰਬਰ ਦੇ ਸਹਾਬਾ ਦੀ ਅਜ਼ਮਤ ਅੰਦਰ ਰੱਬੇ ਕਾਇਨਾਤ ਨੇ ਇੱਕ ਐਤ ਨਹੀਂ, ਦੋ ਐਤਾਂ ਨਹੀਂ, ਚਾਰ ਐਤਾਂ ਨਹੀਂ, ਦਸ ਐਤਾਂ ਨਹੀਂ, ਸੌ ਆਯਾਤ ਨਹੀਂ, 200 ਆਯਾਤ ਨਹੀਂ। ਕਾਇਨਾਤ ਦੇ ਲੋਗੋ, ਮੇਰੇ ਪੈਗੰਬਰ ਦੇ ਸਹਾਬਾ ਦੀ ਅਜ਼ਮਤ ਅੰਦਰ ਅੱਲਾਹ ਨੇ ਕੁਰਾਨ ਪਾਕ ਦੀਆਂ 750 ਐਤਾਂ ਨਾਜ਼ਲ ਫਰਮਾਈਆਂ ਨੇ। ਕੁਰਾਨ ਤੇ ਸਹਾਬਾ ਦਾ ਬੜਾ ਗਹਿਰਾ ਤਾਲੁਕ ਹੈ। ਅੱਲਾਹ ਅਕਬਰ। ਔਰ ਅਲਹਮਦੁਲਿਲਾ, ਅਸੀਂ ਸਹਾਬਾ ਨੂੰ ਵੀ ਮੰਨਦੇ ਹਾਂ ਅਤੇ ਕੁਰਾਨ ਨੂੰ ਵੀ ਬੋਲੋ ਮੰਨਦੇ ਜੇ ਕਿ ਨਹੀਂ ਮੰਨਦੇ, ਅਤੇ ਫਿਰ ਬੋਲਦੇ ਕੋਈ ਨਹੀਂ। ਕੁਰਾਨ ਨੂੰ ਵੀ ਮੰਨਦੇ ਹਾਂ ਅਤੇ ਬੋਲੋ ਸਹਾਬਾ ਨੂੰ ਵੀ ਮੰਨਦੇ ਹਾਂ। ਅਤੇ ਜਿਹੜੇ ਕੁਰਾਨ ਜਿਹੜੇ ਕਹਿੰਦੇ ਨਾ ਅਸੀਂ ਸਹਾਬਾ ਨੂੰ ਤਾਂ ਨਹੀਂ ਮੰਨਦੇ, ਕੁਰਾਨ ਨੂੰ ਮੰਨਦੇ ਹਾਂ, ਵਿੱਚੋਂ ਵਿੱਚੋਂ ਉਹ ਕੁਰਾਨ ਨੂੰ ਵੀ ਕੋਈ ਨਹੀਂ ਜੇ ਮੰਨਦੇ। ਕੁਰਾਨ ਆਏ ਸਹਾਬਾ ਦੇ ਜ਼ਰੀਏ ਔਰ ਕੁਰਾਨ ਅਜ਼ਮਤਾਂ ਬਿਆਨ ਕਰ ਰਿਹਾ ਹੈ, ਕੁਰਾਨ ਤਾਰੀਫਾਂ ਕਰ ਰਿਹਾ ਹੈ, ਕੁਰਾਨ ਖਸਾਇਸ ਬਿਆਨ ਕਰ ਰਿਹਾ ਹੈ, ਕੁਰਾਨ ਅਜ਼ਮਤਾਂ ਦੀਆਂ ਧੁੰਮਾਂ ਪਾ ਰਿਹਾ ਹੈ ਮੇਰੇ ਪੈਗੰਬਰ ਦੇ ਸਹਾਬਾ। ਸੁਣਨਾ ਜ਼ਰਾ ਅੱਲਾਹ ਦਾ ਕੁਰਾਨ, ਦਿਲ ਲਾ ਕੇ ਤਵੱਜੋ ਨਾਲ, ਮੁਹੱਬਤ ਨਾਲ, ਪਿਆਰ ਨਾਲ ਔਰ ਸਹਾਬਾ ਦਾ ਜ਼ੌਕ ਔਰ ਮੁਹੱਬਤ ਲੈ ਕੇ ਸੁਣਨਾ
कि कुरान मेरे पैगंबर दे सहाबा दी अजमत किवें बयान करता है। मेरी दुआ है मैं जो कुछ बयान करा अल्लाह मेरे समेत सानू सारे नूं उहदे ते अमल करन दी तौफीक अता फरमाए। मेरे और तुसां दे पीरो मुर्शिद जनाब मोहम्मद आका दा नामा वे दरूद मोहब्बत नाल प्यार नाल ज़ौक नाल शौक नाल पढ़ी दे जनाब मोहम्मद सल्लल्लाहु अलैहि वसल्लम। मेरे पैगंबर दे पैगंबर दे सीने ते नादरण वाला अल्लाह दा कुरान बयान कर दे फरमाया का ज़रइन अखरज शतअहु फआदरहु फस्तगलदा फस्तगफाला सुगी युजिबु सुर्रा लियगीद बिहिमुल कुफार। अल्लाहु अकबर ला तवज्जो करना दरा गौर करना खाल के कायनात दा कुरान है। अल्लाह रब्बुल इज्जत ने मेरे पैगंबर दे सहाबा दी मिसाल एक खेती नाल दित्ती है ना किवें मिसाल दित्ती है जरा सुनना दरा। अल्लाह फरमांदे ने कायनात दे लोगो जिवें कोई खेती लगाण वाला अल्लाहु अकबर जिवें को काश्तकार काश्तकारी करन वाला पहले जमीन ते मिन्नत कर दे पहले जमीन नू नरम कर दे पहले जमीन नू तैयार कर दे ते जदो जमीन नरम हो जाती है तैयार हो जाती है ना जमीन नू तैयार करन तो बाद फिर उन्होंने बीच बीज सुट दिता। अल्लाहु अकबर बीज सुटन तो बाद अल्लाहु अकबर ना और मिट्टी दे नाल बीज रल गया एक दो दिन तो बाद मिट्टी दे उस दाने दे विचों अंगूरी निकल आई दाना फटिया विचों अंगूरी निकल आई विचों छोटा जा नन्ना मुन्ना एक पौधा निकल आया। अल्लाहु अकबर ना आबो हवा लगती जाती के वो बूटा बड़ा हुंदा जांदे नशो नुमा पाउंदा जांदे। अल्लाहु अकबर ला मेरे पैगंबर दी खेती दा पौधा बड़ा होया और बड़ा होया और बड़ा होया अज होर कल होर परसों होर ते जदों पौधा बड़ा हो गया अपने कद दे मुताबिक पहुंच गया फिर अल्लाह फरमांदे ने फरमाया फस्ता गुल्ला दा फस्ता बा अल्लाह सूगी ही फरमाया पौधा अपने मजबूत जड़ा ते खड़ा हो गया। खड़ा होण तो बाद फिर उन्हूं सिट्टा लग्या की लग्या सिट्टा लग्या। अल्लाह अकबर जदों सिट्टा लग्या ना उस सिट्टे दियां किरणां दूर दूर तक गईयां उस सिट्टे दियां खुशबूआं दूर दूर तक फैलियां वो सिट्टा दूर दूर तक पहुंचिया ते चलदा गया। अल्लाहु अकबर ला तवज्जो करना दरा हजरात ते जीवाकार जदों सिट्टा बढ़िया ते जनाब परवान चढ़िया जदों उस सिट्टे दियां जनाब शवामां दूर दूर तक पहुंचियां ओदियां शवामां वेख करके शरीक सड़न लग पे ओदियां किरणां वेख करके शरीकां दे दिलां अग बल पई शरीक घबरान लग पे शरीक परेशान हो लग पे। अल्लाहु अकबर ना शरीक सड़ते गए सिट्टा एक होर आ गया शरीका दे सड़न नाल पर सिट्टे रुकन लगे ने एक सिट्टा और आ गया वो भी सिट्टा बड़ा बढ़िया बड़ा दूर दूर तक फलिया फूला उस सिट्टे दियां किरणां शाम तक पहुंचियां उस सिट्टे दियां किरणां
ਜਿਨ੍ਹਾਂ ਇਰਾਕ ਤੱਕ ਗਈਆਂ ਉਹ ਸਿੱਟੇ ਦੀਆਂ ਖੁਸ਼ਬੂਆਂ ਆਜ਼ਰਬਾਈਜਾਨ ਤੇ ਅਫਗਾਨਿਸਤਾਨ ਤੱਕ ਪਹੁੰਚ ਗਈਆਂ ਉਹ ਸਿੱਟੇ ਦੀਆਂ ਕਿਰਨਾਂ ਵੇਖ ਕੇ ਸ਼ਰੀਕ ਹੋਰ ਸੜਨ ਲੱਗ ਪਏ ਸ਼ਰੀਕ ਜਨਾਬ ਭੁੱਜਣ ਲੱਗ ਪਏ ਸ਼ਰੀਕਾਂ ਦੇ ਸੀਨਿਆਂ ਦੇ ਅੰਦਰ ਹਸਰ ਦੀਆਂ ਅੱਖਾਂ ਹੋਰ ਪੜ ਪਈਆਂ ਤੇ ਉਹ ਬੜੇ ਘਬਰਾਉਣ ਲੱਗ ਪਏ ਅੱਲਾਹੁ ਅਕਬਰ ਸ਼ਰੀਕ ਚੱਲਦੇ ਰਹੇ ਸ਼ਰੀਕ ਸੜਦੇ ਰਹੇ ਸਿੱਟਾ ਤੀਜਾ ਵੀ ਆ ਗਿਆ ਅੱਲਾਹੁ ਅਕਬਰ ਲਾ ਉਸ ਤੀਜੇ ਸਿੱਟੇ ਦੀਆਂ ਕਿਰਨਾਂ ਦੂਰ ਦੂਰ ਤੱਕ ਫੈਲੀਆਂ ਦੂਰ ਦੂਰ ਤੱਕ ਗਈਆਂ ਅੱਲਾ ਫਿਰ ਚੌਥਾ ਸਿੱਟਾਇਆ ਫਿਰ ਪੰਜਵਾਂ ਸਿੱਟਾਇਆ ਹਜ਼ਰਤੇ ਦੀ ਵਕਾਰ ਸਿੱਟੇ ਆਉਂਦੇ ਜਾਂਦੇ ਨੇ ਸ਼ਰੀਕ ਸੜਦੇ ਜਾਂਦੇ ਨੇ ਸਿੱਟੇ ਪੜਦੇ ਜਾਂਦੇ ਨੇ ਸ਼ਰੀਕ ਘਬਰਾਉਂਦੇ ਜਾਂਦੇ ਨੇ ਸਿੱਟੇ ਵੱਧਦੇ ਜਾਂਦੇ ਨੇ ਸ਼ਰੀਕ ਪਰੇਸ਼ਾਨ ਹੁੰਦੇ ਜਾਂਦੇ ਨੇ ਹੁਣ ਤੁਸੀਂ ਬੜੇ ਹੈਰਾਨ ਹੋ ਗਏ ਕਿ ਇਹ ਸਿੱਟੇ ਪਤਾ ਨਹੀਂ ਕੌਣ ਨੇ ਇਹ ਸਿੱਟੇ ਲਾਉਣ ਵਾਲਾ ਪਤਾ ਨਹੀਂ ਕੌਣ ਹੈ ਤੇ ਇਹ ਸੜਨ ਵਾਲੇ ਪਤਾ ਨਹੀਂ ਕੌਣ ਨੇ ਆਓ ਮੈਂ ਤੁਹਾਨੂੰ ਤਿੰਨਾਂ ਦਾ ਤਾਰਿਫ ਕਰਵਾਵਾਂ ਪਹਿਲੇ ਸਿੱਟੇ ਲਾਉਣ ਵਾਲੇ ਦਾ ਤਾਰਿਫ ਸੁਣਨਾ ਫਿਰ ਸਿੱਟਿਆਂ ਦਾ ਤਾਰਿਫ ਸੁਣਨਾ ਫਿਰ ਸੜਨ ਵਾਲੇ ਤੇ ਭੁੱਜਣ ਵਾਲੇ ਤੇ ਅਸਦ ਵਾਲੇ ਤੇ ਬੁਗਦ ਵਾਲੇ ਤੇ ਚਵੜਾਂ ਦਾ ਤਾਰਿਫ ਸੁਣਨਾ ਇਹਨਾਂ ਤਿੰਨਾਂ ਦਾ ਤਾਰਿਫ ਮੈਂ ਕੋਲੋਂ ਨਹੀਂ ਕਰਨਾ ਰੱਬ ਦੇ ਕੁਰਾਨ ਚੋਂ ਤਿੰਨਾਂ ਦਾ ਤਾਰਿਫ ਕਰਵਾਉਣਾ ਹੈ ਸਭ ਤੋਂ ਪਹਿਲੇ ਤਾਰਿਫ ਉਹਦਾ ਜਿਹਨੇ ਸਿੱਟੇ ਲਾਏ ਨੇ ਸਭ ਤੋਂ ਪਹਿਲੇ ਤਾਰਿਫ ਉਹਦਾ ਜਿਹਨੇ ਖੇਤੀ ਲਾਈ ਏ ਸਭ ਤੋਂ ਪਹਿਲੇ ਤਾਰਿਫ ਉਹਦਾ ਜਿਹਨੇ ਮਿਹਨਤ ਕੀਤੀ ਏ ਯਾ ਅੱਲਾ ਇਹ ਮਿਹਨਤ ਕਰਨ ਵਾਲਾ ਕੌਣ ਏ ਫਰਮਾਇਆ ਕੁਰਾਨ ਪੜ ਲਓ ਅੱਲਾਹੁ ਅਕਬਰ ਅੱਲਾ ਕੁਰਾਨ ਕੀ ਕਹਿੰਦਾ ਹੈ ਫਰਮਾਇਆ ਮਾ ਕਾਨਾ ਮੁਹੰਮਦੁਨ ਖਾਤਮਨ ਅੱਲਾਹ ਜਿਹਨੂੰ ਜਿਹਨੂੰ ਸਮਝ ਆਵੇ ਉਹ ਸੁਭਾਨ ਅੱਲਾ ਕਵੇ ਜਿਹਨੂੰ ਸਮਝ ਨਾ ਆਵੇ ਉਹ ਬੇਸ਼ੱਕ ਲੰਮਾ ਪੈ ਜਾਵੇ ਬਈ ਜਿਹਨੂੰ ਅਜੇ ਸਮਝ ਨਹੀਂ ਆਉਣੀ ਉਹਨੂੰ ਫਿਰ ਲੰਮਾ ਹੀ ਪੈਣਾ ਚਾਹੀਦਾ ਅੱਲਾਹ ਅਕਬਰ ਅੱਲਾ ਸਮਝ ਆ ਰਹੀ ਨਾ ਮਾਸ਼ਾ ਅੱਲਾ ਅੱਲਾਹ ਅਕਬਰ ਅੱਲਾ ਤਵੱਜੋ ਕਰਨਾ ਦਰਾ ਇਹ ਅਸਲ 'ਚ ਗੱਲ ਏ ਵੇ ਵੀ ਉੱਤੋਂ ਉੱਤੋਂ ਹੋਰ ਗੱਲ ਏ ਅਤੇ ਵਿੱਚੋਂ ਵਿੱਚੋਂ ਹੋਰ ਗੱਲ ਏ ਮੈਂ ਕਹਿੰਦਾ ਦੋਵੇਂ ਗੱਲਾਂ ਸਮਝੀ ਜਾਓ ਨਾਲ ਨਾਲ ਅੱਲਾਹ ਅਕਬਰ ਅੱਲਾ ਤਵੱਜੋ ਕਰਨਾ ਦਰਾ ਇਹ ਮਾਲੀ ਕੌਣੇ ਅੱਲਾ ਫਰਮਾਇਆ ਮੁਹੰਮਦੁਰ ਰਸੂਲੁੱਲਾ ਮੁਹੰਮਦੁਰ ਰਸੂਲੁੱਲਾ ਵੱਲਜ਼ੀਨਾ ਮਾਹੁ ਅਸ਼ਿਦਾਉ ਅਲਲ ਕੁਫਾਰਿ ਰੁਹਮਾਉ ਬੈਨਹੁਮ ਇਹ ਕੌਣ ਸਿੱਟ ਲਾਣ ਵਾਲਾ ਇਹ ਕੌਣ ਮਿਹਨਤ ਕਰਨ ਵਾਲਾ ਇਹ ਕੌਣ ਖੇਤੀ ਜਨਾਬ ਪਕਾਉਣ ਵਾਲਾ ਦਾਣ ਵਾਲਾ ਕੌਣੇ ਖਾਲਕੇ ਕਾਇਨਾਤ ਦਾ ਕੁਰਾਨ ਨੇ ਦਾ ਤਾਰਿਫ ਕਰਵਾਉਂਦਾ ਹੈ ਫਰਮਾਇਆ ਬਮਾ ਅਰਸਲਨਾ ਕਾ ਇਲਾ ਇਲਾ ਰਹਿਮਤ ਲਿਲ ਆਲਮੀਨ ਅੱਲਾਹੁ ਅਕਬਰ ਅੱਲਾ ਇਹ ਜੇ ਮਾਲੀ ਇਹ ਤੇ ਖੇਤੀ ਲਗਾਉਣ ਵਾਲਾ ਤੇ ਖੇਤੀ ਕੌਣ ਹੈ ਖੇਤੀ ਦਾ ਤਾਰਫ ਵੀ ਸੁਣ ਲਓ ਦਰਾ ਖੇਤੀ ਕਿਹੜੀ ਹੈ ਸਿੱਟੇ ਕਿਹੜੇ ਨੇ ਚਮਕਣ ਵਾਲੇ ਕਿਹੜੇ ਨੇ ਜਿਨ੍ਹਾਂ ਦੀਆਂ ਕਿਰਨਾਂ ਦੂਰ ਦੂਰ ਤੱਕ ਗਈਆਂ ਨੇ ਉਹ ਕਿਹੜੇ ਨੇ ਅੱਲਾ ਫਰਮਾਉਂਦੇ ਨੇ ਲਾ ਕਾਦਰ ਰਜ਼ੀ ਅੱਲਾ ਅਨਿਲ ਮੁਮਿਨੀਨਾ ਲਕਦ ਰਜ਼ੀ ਅੱਲਾਹੁ ਅਨਿਲ ਮੁਮਿਨੀਨਾ ਇਸ ਯੁਬਾਯੂਨਾ ਕਤਹਤ ਸ਼ਜਰਾ ਫਾਲ ਮਮਾ ਫੀ ਕੁਲੂਬਿਹਿਮ ਫਾਂਦਲ ਸਕੀਨਤ ਅਲੈਹਿਮ ਵਾ ਅਸਾਬਹੁਮ ਫਤਹਨ ਕਰੀਮ ਅੱਲਾਹੁ ਅਕਬਰ ਅੱਲਾ ਤਵੱਜੋ ਕਰਨਾ
ਉਹ ਤੇ ਮਾਲੀ ਹੋ ਗਿਆ ਤੇ ਇਹ ਖੇਤੀ ਹੋ ਗਈ ਤੇ ਸੜਨ ਵਾਲੇ ਕੌਣ ਨੇ, ਇਹ ਪੁੱਜਣ ਵਾਲੇ ਕੌਣ ਨੇ, ਇਹਨਾਂ ਦਾ ਤਾਰਫ ਕਰਨਾ ਜੇ ਕਿ ਨਹੀਂ ਕਰਨਾ? ਆਓ ਇਹਨਾਂ ਦਾ ਵੀ ਤਾਰਫ ਸੁਣ ਲਓ। ਮੇਰੇ ਪੈਗੰਬਰ ਦੀ ਪੱਕੀ ਖੇਤੀ ਵੇਖ ਕੇ ਘਬਰਾਉਣ ਵਾਲੇ ਪਰੇਸ਼ਾਨ ਹੋਣ ਵਾਲੇ ਕੌਣ ਨੇ? ਫਰਮਾਇਆ ਲਿਆ ਗੀਦਾ ਬਿਹਿਮੁਲ ਕੁਫਾਰ। ਕੁਰਾਨ ਨਾ ਹੋਵੇ, ਕੁਰਾਨ ਦੀ ਗੱਲ ਕਰ ਰਿਹਾ। ਅੱਲਾਹੁ ਅਕਬਰ। ਫਰਮਾਇਆ ਲਿਆ ਗੀਦਾ ਬਿਹਿਮੁਲ ਕੁਫਾਰ, ਮੇਰੇ ਪੈਗੰਬਰ ਦੀ ਪੱਕੀ ਖੇਤੀ ਵੇਖ ਕੇ ਸੜਨ ਵਾਲੇ ਕੁਫਾਰ ਨੇ, ਮੇਰੇ ਪੈਗੰਬਰ ਦੀ ਪੱਕੀ ਖੇਤੀ ਵੇਖ ਕਰਕੇ ਘਬਰਾਉਣ ਵਾਲੇ, ਹਸਦ ਕਰਨ ਵਾਲੇ, ਸੜਨ ਵਾਲੇ ਤੇ ਭੁੱਜਣ ਵਾਲੇ ਇਹ ਸਾਰੇ ਦੇ ਸਾਰੇ ਕੁਫਾਰ ਨੇ। ਇਹਨਾਂ ਨੂੰ ਅੱਗ ਲੱਗਦੀ ਪਈ ਕਿ ਨਾ? ਸਹਾਬਾ ਦੀ ਖੇਤੀ ਪੱਕੀ ਵੇਖ ਕੇ ਨਾ ਘਰਿਆ ਨਹੀਂ ਜਾਂਦਾ, ਮੇਰੇ ਪੈਗੰਬਰ ਦਾ ਗੁਲਸ਼ਨ ਦਾ ਹਰ ਫੁੱਲ ਵੇਖ ਕਰਕੇ ਇਹ ਐਵੇਂ ਕਬੜੀਂਦੇ ਰਹਿੰਦੇ ਨੇ ਤੇ ਇਹਨਾਂ ਨੂੰ ਤਕਲੀਫ ਹੁੰਦੀ ਰਹਿੰਦੀ ਹੈ ਨਾ? ਅੱਲਾਹੁ ਅਕਬਰ। ਮੈਂ ਅਬੂ ਜਾਲ ਦੀ ਗੱਲ ਪਿਆ ਕਰਨਾ, ਤੁਸੀਂ ਪਤਾ ਨਹੀਂ ਕਿੱਥੇ ਪਹੁੰਚੇ ਖੜੇ ਜੇ। ਮੈਂ ਅਬੂ ਜਾਲ ਦੀ ਗੱਲ ਕਰਨਾ, ਉਹ ਕਾਫਰ ਏ। ਮੈਂ ਅਬੂ ਲਾਭ ਦੀ ਗੱਲ ਕਰਨ, ਤੁਸੀਂ ਮੈਨੂੰ ਲੱਗਦਾ ਕਿਸੇ ਹੋਰ ਪਹੁੰਚੇ ਫਿਰਦੇ ਜੀ, ਹੈਂ, ਤੁਸੀਂ ਕੁਛ ਹੋਰ ਹੀ ਸਮਝੀ ਖੜੇ ਜੇ। ਅੱਲਾ ਉਹ ਮੈਂ ਅੱਗੇ ਵੀ ਗੱਲ ਸੁਣਾਈ, ਮੌਲਾਨਾ ਸੈਯਦ ਸਤੈਨ ਸ਼ਾਹ ਸਾਹਿਬ ਉਹ ਕਹਿੰਦੇ ਨੇ ਮੈਂ ਤਰਸ ਦੇਵਾਂ, ਮੈਂ ਆਖਾਂ ਮੁਸ਼ਰਕੀਨ ਮੱਕਾ, ਮੁਸ਼ਰਕੀਨ ਮੱਕਾ। ਉਹਨਾਂ ਜਾ ਕੇ ਥਾਣੇ ਤਲਾਕ ਕੀਤੀ, ਜੀ ਸਾਡੇ ਖਿਲਾਫ਼ ਬੋਲਦਾ। ਉਹਨਾਂ ਅੱਖ ਬੁਲਾ ਲਿਆ, ਉਹਨੇ ਆਖਿਆ ਜੀ ਤੁਸੀਂ ਖਿਲਾਫ਼ ਬੋਲਦੇ ਹੋ? ਕਹਿਣ ਲੱਗੇ ਜੀ ਮੈਂ ਤਾਂ ਖਿਲਾਫ਼ ਨਹੀਂ ਬੋਲਦਾ। ਉਹ ਕਹਿੰਦੇ ਤੁਸੀਂ ਕਹਿੰਦੇ ਨਹੀਂ ਮੁਸ਼ਰਕੀਨ ਮੱਕਾ? ਉਹ ਕਹਿੰਦੇ ਮੈਂ ਤੇ ਮੁਸ਼ਰਕੀਨ ਮੱਕਾ ਉਹਨਾਂ ਦੀ ਗੱਲ ਕਰਨਾ। ਉਹ ਕਹਿੰਦੇ ਨੇ ਜੀ ਇਹ ਵਿੱਚੋਂ ਵਿੱਚੋਂ ਸਾਡੀ ਗੱਲ ਕਰਦੇ ਨੇ। ਅੱਲਾ ਉਹ ਕਹਿਣ ਲੱਗਾ ਯਾਰ ਵਿੱਚੋਂ ਦੀ ਗੱਲ ਕਾਹਦੀ, ਵਿੱਚੋਂ ਦਾ ਪਰਚਾ ਹੀ ਕੋਈ ਨਹੀਂ ਹੁੰਦਾ, ਵਿੱਚੋਂ ਦੀ ਕਾਹਦੀ ਗੱਲ ਹੈ? ਅੱਲਾ ਤੁਸੀਂ ਖਰੇ ਕਿੱਥੇ ਪਹੁੰਚੇ ਫਿਰਦੇ? ਮੈਂ ਤੁਹਾਨੂੰ ਉਹ ਕੁਫਾਰ ਦੀ ਗੱਲ ਸੁਣਾ ਰਿਹਾ, ਮੁਸ਼ਰਕੀਨ ਮੱਕਾ, ਉਹ ਕੁਫਾਰ ਜਿਹੜੇ ਕਾਫਰ ਅਬੂ ਲਾਬ, ਅਬੂ ਜਾਲ, ਉਤਬਾ ਤੇ ਸ਼ੈਬਾ, ਜਿਹੜੇ ਮੇਰੇ ਪੈਗੰਬਰ ਦੀ ਪੱਕੀ ਖੇਤੀ ਵੇਖ ਕੇ ਸੜ ਸੜ ਕੇ ਕਾਲੇ ਹੁੰਦੇ ਪਏ ਨੇ। ਅੱਲਾ ਅਕਬਰ। ਅੱਲਾ ਤਵੱਜੋ ਕਰਨ ਅਬਦਰਾ ਹਜ਼ਰਾਤ ਤੇ ਜ਼ੀ ਵਕਾਰ ਖੇਤੀ ਵੀ ਅਤਮਤ ਵਾਲੀ, ਇਸ ਖੇਤੀ ਨੂੰ ਲਾਣ ਵਾਲਾ ਵੀ ਅਤਮਤ ਵਾਲਾ। ਅੱਲਾ ਅਕਬਰ। ਨਾਮੇ ਕੁਰਬਾਨ ਜਾਵਾ, ਇਸ ਖੇਤੀ ਦੀਆਂ ਵੀ ਸ਼ਾਨਾਂ ਬੁਲੰਦ ਨੇ, ਜਿਹਨੇ ਖੇਤੀ ਲਾਈ ਕੇ ਉਹ ਵੀ ਬੜੀ ਅਜ਼ਮਤ ਵਾਲਾ। ਜੇ ਤੂੰ ਤਵੱਜੋ ਕਰੇ ਤੇ ਮੈਂ ਜੇ ਕਹਾਂ, ਹਜ਼ਰਤ ਤੇ ਜ਼ੀਵਕਾਰ ਖੇਤੀ ਲਾਣ ਵਾਲੇ ਨੂੰ ਭੇਜਣ ਵਾਲਾ ਅੱਲਾ ਹੈ, ਖੇਤੀ ਲਾਣ ਵਾਲਾ ਰਸੂਲੁੱਲਾ ਹੈ, ਤੇ ਜਿਹੜੀ ਖੇਤੀ ਪੱਕ ਕੇ ਤਿਆਰ ਹੋਈਏ ਉਹ ਹਿਜ਼ਬੁੱਲਾ ਹੈ। ਅੱਲਾਹੁ ਅਕਬਰ। ਤੇ ਇਹਨਾਂ ਦੀ ਯੂਨੀਵਰਸਿਟੀ ਦਾ ਨਾਮ ਬੈਤੁੱਲਾ ਹੈ, ਤੇ ਜਿਹੜਾ ਵਿੱਚ ਨਿਸਾਬ ਪੜ੍ਹਾਇਆ ਜਾਂਦਾ ਉਹ ਕਿਤਾਬੁੱਲਾ ਹੈ, ਤੇ ਜਿਹੜਾ ਰਿਜ਼ਲਟ ਨਿਕਲਦਾ ਉਹ ਰਜ਼ੀ ਅੱਲਾ ਹੈ, ਤੇ ਕਿਆਮਤ ਤੱਕ ਇਹਨਾਂ ਨਾਲ ਪਿਆਰ ਕਰਨ ਵਾਲਾ ਅਹਦੁੱਲਾ ਹੈ, ਜਿਹੜਾ ਸਹਾਬਾ ਨਾਲ ਪਿਆਰ ਕਰੇਗਾ ਹੁਬੇ ਸਹਾਬਾ ਰਹਿਮਤੁੱਲਾ ਹੈ, ਬੁਗਜ਼ੇ ਸਹਾਬਾ ਲਾਨਤੁੱਲਾ ਹੈ। ਅੱਲਾਹੁ ਅਕਬਰ। ਅੱਲਾ ਮੈਂ ਕੁਰਬਾਨ ਜਾਵਾਂ, ਉਹ ਖੇਤੀ ਵੀ ਚੰਗੀ, ਟੀਚਰ ਵੀ ਚੰਗਾ, ਉਹ ਪੜ੍ਹਾਉਣ ਵਾਲਾ ਵੀ ਚੰਗਾ। ਅੱਲਾਹੁ ਅਕਬਰ। ਅੱਲਾ ਤਵੱਜੋ ਕਰਨਾ ਡਰਾ, ਓਏ ਅੱਜ ਕਿਸੇ ਦੇ ਕਾਲਜ ਦੇ ਜਨਾਬ ਤਾਲਬ ਇਲਮਾਂ ਦੇ ਬਾਰੇ ਕੋਈ ਇਹ ਕਹਿ ਦੇਵੇ ਇਹਨਾਂ ਦੇ ਪੱਲੇ ਕੁਛ ਨਹੀਂ, ਹਾਲਾਂਕਿ ਉਹ ਪੜ੍ਹਦੇ ਵੀ ਹੋਵਣ, ਮਿਹਨਤ ਵੀ ਕਰਦੇ ਹੋਵਣ, ਮੈਨੂੰ ਦੱਸੋ ਉਸਤਾਦ ਨੂੰ ਤਕਲੀਫ ਹੋਏਗੀ ਕਿ ਨਹੀਂ ਹੋਏਗੀ? ਪ੍ਰਿੰਸੀਪਲ ਨੂੰ ਦਰਦ ਹੋਏਗਾ ਕਿ ਨਹੀਂ ਹੋਏਗਾ? ਮੈਂ ਟੀਚਰਾਂ ਤੇ ਮੈਂ ਉਹਨਾਂ ਤਾਲਬ ਇਲਮਾਂ ਤੇ ਮਿਹਨਤ ਕੀਤੀ ਹੈ, ਮੈਂ ਇਹਨਾਂ ਨੂੰ ਪੜ੍ਹਾਉਂਦਾ ਰਿਹਾ ਵਾਂ, ਐਵੇਂ ਕਹਿੰਦੇ ਨੇ ਪੜ੍ਹਦੇ ਨਹੀਂ, ਐਵੇਂ ਕਹਿੰਦੇ ਨੇ ਨਾ ਲਾਇਕ ਨੇ। ਉਹ ਲੋਕੋ ਅਗਰ ਸ਼ਾਗਿਰਦ ਵੀ ਲਾਇਕ ਹੋਵੇ, ਪੜ੍ਹਾਉਣ ਵਾਲਾ ਵੀ ਲਾਇਕ ਹੋਵੇ, ਉਹਨਾਂ ਸ਼ਾਗਿਰਦਾਂ ਨੂੰ ਕਮੰਦਾ ਕਹੇ, ਤਕਲੀਫ ਹੁੰਦੀ ਹੈ ਟੀਚਰ ਨੂੰ, ਉਹ ਜਿਵੇਂ ਸਹਾਬਾ ਵੀ ਅਸਮਤ ਵਾਲੇ, ਸਹਾਬਾ ਨੂੰ ਪੜ੍ਹਾਉਣ ਵਾਲਾ ਵੀ ਅਸਮਤ ਵਾਲਾ, ਜਦੋਂ ਸਹਾਬਾ ਨੂੰ ਕੁਛ ਕਹੋਗੇ ਤਕਲੀਫਾਂ ਮਿਨਾਂ ਤੇ ਤੁਰੇ ਯਤੀਮ ਨੂੰ ਹੋਏ। ਅੱਲਾਹੁ ਅਕਬਰ। ਅੱਲਾ ਮੈਂ ਕੁਰਬਾਨ ਜਾਵਾਂ। ਅੱਲਾਹੁ ਅਕਬਰ। ਅੱਲਾ ਤਵੱਜੋ ਕਰਨਾ ਖਦਰਾ ਤੇ ਜ਼ੀਵਕਾਰ ਖਾਰ ਕਰਨਾ ਦਰਾਓ,
मैं जिन्ना बातों का जिक्र करना जरा मुहब्बत नाल प्यार नाल सुनते चले जाना। मैं ताई बड़ी मुहब्बत नाल सहाबा दी अज़मत दा तराना पेश करना चाहना। हर दौर में हर हाल में हक बात करेंगे हम अज़मत या सहाब की बात करेंगे। हर दौर में हर हाल में हक बात करेंगे हम अज़मत या सहाब की बात करेंगे। असहाब मोहम्मद के दिलो जान से प्यारे मोमिन के दिल का चैन है आँखों के हैं तारे। मोमिन के दिल का चैन है आँखों के हैं तारे। हर हाल अपने आका मौला के वफादार हर हाल अपने आका मौला के वफादार देते हैं गवाही यही कुरान के पारे। देते हैं गवाही यही कुरान के पारे। हम मिदखत या सहाब की बरसात करेंगे हम मदमत या सहाब की बात करेंगे। अल्लाहू अकबर ला तवज्जो करना दरा। ये जड़ी सूरत दी मैं ऐत पढ़ी है ना इस सूरत दा नाम सूरा अल्फता है। की नाम है? सूरा अल्फता है। रब्बे कायनात ने तस्करा मेरे पैगंबर दे सहाबा दा कीता तस्करा करके उस सूरत दा नाम सूरा फता रखिया ताकि कायनात दे लोगों नूं पता चल जाए जिथे मेरे पैगंबर दे सहाबा होणगे उत्थे दी फता होएगी ते जिथे मेरे पैगंबर दे सहाबा दे मनहज ते चलण वाले होणगे उत्थे भी अल्लाह फता कर छड़ेगा। सही रवायत है मेरे पैगंबर ने फरमाया आका फरमाते ने फयकूनु अलन नासी ज़मानुन लोगों ते कैसा वक्त आ जाएगा। अल्लाहु अकबर महबूब कैसा वक्त होएगा। फरमाया फयकजु लोग जिहाद वास्ते निकलणगे लोग जंग अंदर निकलणगे और आखिया जाएगा हल फीकुम मन साहबा रसूल अल्लाह सल्लल्लाहु अलैहि वसल्लम क्या इस पूरे लश्कर अंदर कोई ऐसा बंदा मौजूद है जड़ा पैगंबर दा सहाबी होवे जिन्हें पैगंबर नाल रल के बैठ के नमाजा पढ़िया होन। आखिया जाएगा फयकूलूना नाम लश्कर वाले कहणगे हाँ हाँ साढ़े पूरे लश्कर दे अंदर पूरी जनाब जमात अंदर इको पैगंबर दा सहाबी मौजूद है। फरमाया कायनात दे लोगो जिस लश्कर दे अंदर मेरे पैगंबर दा एक सहाबी भी होएगा अल्लाह उस लश्कर फतह अता कर छड़ेगा। जिथे सहाबी हो भी उथे फतह होती है। बोलो उथे फतह होती। अल्लाह अकबर ला तवज्जो करना दरा। इंडिया के बड़े मशहूर आलमे दीन ने जिन्हों का नाम है मौलाना जरजीस अंसारी हाफिज़हुल्लाह। अल्लाह अकबर सन 2010 अंदर कराची की जामिया मस्जिद रहमान अहले हदीस औरंगी टाउन अंदर खिताब फरमा रहे सन। उन्हां दी गुफ्तगु सुन दा मैनू इतफाक होया। गुफ्तगु दे अंदर फरमाते ने लोगो पैगंबर दे सहाबा दी अजमत इतनी बुलंद है कि भारत दी एक महापुरुष हस्ती जिन्हों भारत बड़ी इज्जत दी नज़र नाल देखते ने अल्लाह जिन्हों का नाम है महात्मा गांधी उहदी तस्वीर इंडिया दी करंसी दे उत्ते छपी हुई है। इंडिया दे नोट उत्ते जिहड़ी तस्वीर लगी है वह महात्मा गांधी दी तस्वीर है। महात्मा गांधी ने अपनी एक किताब अंदर इस बात का इकरार किया है और आखिया भारत लोगो अगर चाहते जे भारत अंदर अमन वाक्य हो जाए भारत अंदर इंसाफ वाक्य हो जाए भारत अंदर सुकून वाक्य हो जाए फिर ओहो ही कानून नाफज करना पवेगा जेड़ा करून हजरत फारूक आजम ने नाफज किया। कौन कह रहा है? हिंदू कह रहा है। कौन कह रहा है? महात्मा गांधी कह रहा है। और लोग दुश्मन मनते ने अमन उथे होएगा जिथे कानून मेरे पैगंबर दे सहाबा वाला होएगा। अल्लाह ते सहाबा दा कानून किताबुल्ला है। अल्लाह अकबर ला तवज्जो करना। ता रब्बे कायनात ने इस आयत नूं सूरह फतह अंदर बयान किया है।
ਅੱਲਾਹੁ ਅਕਬਰ ਅੱਲਾ ਤਵੱਜੋ ਕਰਨਾ ਖਦਰਾ ਤੇ ਜ਼ੀਵਾ ਕਾਰ ਵਾਰ ਕਰਨਾ ਦੂਸਰਾ ਮੁਕਾਮ ਅੱਲਾ ਦੇ ਕੁਰਾਨ ਦਾ ਇਹਦੇ ਪਹਿਲੀ ਆਇਤ ਨਾ ਹੁਣ ਤੇਰਾ ਦੂਸਰੀ ਆਇਤ ਤੇ ਤਵੱਜੋ ਕਰਨਾ ਕੁਰਾਨ ਸੁਣਾਣੇ ਪੈਗੰਬਰ ਦੇ ਸਹਾਬਾ ਦੀ ਅਜ਼ਮਤ ਦੇ ਅੰਦਰ ਸੁਣਦਾ ਜਾ ਤੇ ਮਾਮਤਾ ਦਾ ਕਰਦਾ ਜਾ ਕਾਇਨਾਤ ਦੇ ਲੋਕ ਦੋ ਸੂਰਜ ਨੇ ਕਿੰਨੇ ਸੂਰਜ ਨੇ ਦੋ ਸੂਰਜ ਨੇ ਕਿਹੜੇ ਕਿਹੜੇ ਇੱਕ ਸੂਰਜ ਉਹ ਹੈ ਜਿਹੜਾ ਅੱਜ ਚਮਕਦਾ ਪਿਆ ਹੈ ਜਿਹਦੀਆਂ ਕਿਰਨਾਂ ਪੂਰੀ ਦੁਨੀਆਂ ਤੇ ਫੈਲੀਆਂ ਹੋਈਆਂ ਨੇ ਨਾ ਜਦੋਂ ਰਾਤ ਹੁੰਦੀ ਕਿ ਰਾਤ ਨੂੰ ਚੰਨ ਹੁੰਦੇ ਪਰ ਚੰਨ ਕੋਲ ਰਾਤ ਨਹੀਂ ਮੁੱਕਦੀ ਜਦੋਂ ਰਾਤ ਹੁੰਦੀ ਕਿ ਉਦੋਂ ਜਨਾਬ ਸਿਤਾਰੇ ਹੁੰਦੇ ਨੇ ਪਰ ਸਿਤਾਰਿਆਂ ਕੋਲ ਰਾਤ ਨਹੀਂ ਮੁੱਕਦੀ ਜਦੋਂ ਸੂਰਜ ਚੜ੍ਹਦਾ ਜਾਂਦੇ ਰਾਤ ਜਾਂਦੀ ਨਜ਼ਰ ਨਹੀਂ ਆਉਂਦੀ ਕਾਇਨਾਤ ਦੇ ਲੋਕੋ ਇੱਕ ਇਹ ਸੂਰਜ ਏ ਇਸ ਸੂਰਜ ਨੇ ਜ਼ਮੀਨ ਨੂੰ ਚਮਕਾਇਆ ਇੱਕੋ ਸੂਰਜ ਜਿਹਨੇ ਮੋਮਨਾਂ ਦੇ ਦਿਲਾਂ ਨੂੰ ਚਮਕਾ ਛੱਡਿਆ ਏ ਇਹਨਾਂ ਦੋਵਾਂ ਸੂਰਜਾਂ ਦਾ ਤਾਰਫ ਰੱਬੇ ਕਾਇਨਾਤ ਦਾ ਕੁਰਾਨ ਕਿਵੇਂ ਕਰਾਂਦਾ ਪਿਆ ਪਹਿਲਾ ਸੂਰਜ ਕਿਹੜਾ ਏ ਫਰਮਾਇਆ ਅਲਮ ਤਰਉ ਕੈਫਾ ਖਲਕੱਲਾਹੁ ਸਬਅ ਸਮਾਵਾਤਿਨ ਤਿਬਾਕਾ ਵਜਅਲਲ ਕਮਰ ਫੀਹਿਨ ਨੂਰਾ ਵਜਅਲ ਸ਼ਮਸ ਸਿਰਾਜਾ ਫਰਮਾ ਕਾਇਨਾਤ ਦੇ ਲੋਕੋ ਕਿਆ ਤੁਸੀਂ ਨਹੀਂ ਵੇਖਿਆ ਅਸੀਂ ਆਸਮਾਨਾਂ ਨੂੰ ਤੈ ਬਤੈ ਬਣਾਇਆ ਤੇ ਸੱਤ ਆਸਮਾਨ ਬਣਾਏ ਨੇ ਔਰ ਅਸੀਂ ਚੰਨ ਬਣਾਏ ਰੋਸ਼ਨ ਅੱਲਾਹੁ ਅਕਬਰ ਤੇ ਸੂਰਜ ਬਣਾਇਆ ਚਮਕਣੇ ਵਾਲਾ ਸੂਰਜ ਬਣਾਇਆ ਚਮਕਣੇ ਵਾਲਾ ਇੱਕ ਅੱਗੇ ਸੂਰਜ ਨੂੰ ਹੈ ਹੁਣ ਸੂਰਜ ਅੰਨਬਾ ਤੇ ਵਾਰ ਕਰਨਾ ਦਰਾ ਖਾਲ ਕੇ ਕਾਇਨਾਤ ਦਾ ਕੁਰਾਨੇ ਅੱਲਾ ਫਰਮਾਉਂਦੇ ਨੇ ਅਲਮ ਨਜਾਲਿਲ ਅਰਜ਼ਮਿਹਾਦਾ ਵਲ ਜਿਬਾਲਾ ਹੁਤਾਦਾ ਵਖਲਕਨਾਕੁਮ ਮਜਵਾਜਾ ਵਜਅਲਨਾ ਨੌਮਕੁਮ ਸੁਬਾਤਾ ਵਜਅਲਨ ਲੈਲਾ ਲਿਬਾਸਾ ਵਜਅਲਨ ਨਹਾਰਾ ਮਾਸ਼ਾ ਵਬਨੈਨਾ ਫੌਕਕੁਮ ਸਬਾਨ ਸ਼ਿਦਾਦਾ ਵਜਅਲਨਾ ਸਿਰਾਜੰ ਵਹਾਜਾ ਮੈਂ ਕਾਇਨਾਤ ਦੇ ਲੋਕੋ ਕਿਆ ਅਸੀਂ ਤੁਹਾਡੇ ਵਾਸਤੇ ਜ਼ਮੀਨ ਨੂੰ ਬਿਛਾਉਣਾ ਨਹੀਂ ਬਣਾਇਆ ਅਸੀਂ ਤੁਹਾਡੇ ਵਾਸਤੇ ਪਹਾੜਾਂ ਨੂੰ ਮੇਖਾਂ ਖੁਬਾ ਕੇ ਮਜ਼ਬੂਤ ਨਹੀਂ ਕੀਤਾ ਕਿਆ ਅਸੀਂ ਤੁਹਾਡੇ ਵਾਸਤੇ ਆਸਮਾਨ ਨੂੰ ਛੱਤ ਨਹੀਂ ਬਣਾਇਆ ਕਿਆ ਅਸੀਂ ਤੁਹਾਡੇ ਵਾਸਤੇ ਅੱਲਾ ਤੁਹਾਨੂੰ ਜੋੜਾ ਜੋੜਾ ਪੈਦਾ ਨਹੀਂ ਕੀਤਾ ਪਰ ਮੈਂ ਕਾਇਨਾਤ ਦੇ ਲੋਕੋ ਕਿਆ ਅਸੀਂ ਤੁਹਾਡੇ ਵਾਸਤੇ ਰਾਤ ਨੂੰ ਤੁਹਾਡਾ ਪਰਦਾ ਨਹੀਂ ਬਣਾਇਆ ਦਿਨ ਨੂੰ ਤੁਹਾਡੇ ਵਾਸਤੇ ਕਾਰੋਬਾਰ ਦਾ ਜ਼ਰੀਆ ਨਹੀਂ ਬਣਾਇਆ ਅਸੀਂ ਕਿਆ ਤੁਹਾਡੇ ਵਾਸਤੇ ਆਸਮਾਨ ਤੈ ਬਦਲ ਨਹੀਂ ਬਣਾਏ ਅੱਲਾ ਬਜਾਲਾ ਔਰ ਫਰਮਾਇਆ ਅਸੀਂ ਤੁਹਾਡੇ ਵਾਸਤੇ ਸੂਰਜ ਨੂੰ ਚਮਕਦਾ ਹੋਇਆ ਬਣਾਇਆ ਸਿਰਾਜੰ ਵਹਾਜਾ ਖਿਆ ਸੂਰਜ ਚਮਕਦਾ ਆ ਬਣਾਇਆ ਹਜ਼ਰਤ ਜ਼ੀਵਕਾਰ ਇਹ ਉਹ ਸੂਰਜ ਜਦੋਂ ਆ ਜਾਂਦਾ ਉਦੋਂ ਤਰੀਕੀ ਮੁੱਕ ਜਾਂਦੀ ਏ ਇਹ ਉਹ ਸੂਰਜ ਜਦੋਂ ਦੀਆਂ ਕਿਰਨਾਂ ਫੈਲਦੀਆਂ ਨੇ ਰਾਤ ਜਾਂਦੀ ਨਜ਼ਰ ਨਹੀਂ ਆਉਂਦੀ ਇਹਨੂੰ ਅੱਲਾ ਨੇ ਫਿਰ ਵੀ ਸਿਰਾਜ ਵਹਾਜ ਆਖਿਆ ਇੱਕ ਦੂਸਰਾ ਸੂਰਜ ਉਹਦੀ ਤਾਰੀਫ ਕੀ ਹੈ ਅੱਲਾਹੁ ਅਕਬਰ ਫਰਮਾਇਆ ਅਯੂਹਨ ਨਬੀਓ ਸੁਭਾਨ ਅੱਲਾ ਯਾ ਕੁਰਾਨ ਹੈ ਕੁਰਾਨ ਫਰਮਾਇਆ ਯਾ ਅਯੂਹਨ ਨਬੀਓ ਇੰਨਾ ਅਰਸਲਨਾਕਾ ਸ਼ਾਹਿਦਨ ਵਮੁਬਸ਼ਿਰਨ ਵਨਜ਼ੀਰਨ ਵਦਾਇਯਨ ਇਲਲਾਹਿ ਬਿਇਜ਼ਨਿਹਿ ਵਸਿਰਾਜੰ ਮੁਨੀਰਾ ਅੱਲਾਹੁ ਅਕਬਰ ਅੱਲਾ ਉਹ ਆਫਤਾਬ ਕੱਲਾ ਹੈ ਮਗਰ ਆਫਤਾਬੇ ਨਬੂਵਤ ਉਹ ਸੂਰਜ ਕੱਲਾ ਹੈ ਮਗਰ ਸਿਰਾਜ ਮੁਨੀਰ ਹੈ ਉਹ ਚਮਕਦਾ ਜ਼ਰੂਰ ਹੈ ਮਗਰ ਉਹਦੇ ਤੋਂ ਦੂਸਰਾ ਸੂਰਜ ਨਹੀਂ ਬਣ ਸਕਦਾ ਉਹ ਧਮਕਦਾ ਜ਼ਰੂਰ ਹੈ ਉਹਦੇ ਤੋਂ ਤੀਸਰਾ ਸੂਰਜ ਨਹੀਂ ਬਣ ਸਕਦਾ ਲੇਕਿਨ ਇਹ ਸੂਰਜ ਉਹ ਜਿਹੜਾ ਹੈ ਉਹ ਚੜ੍ਹਦਾ ਵੀ ਕਿ ਤੇ ਤਲੂ ਵੀ ਹੁੰਦਾ ਤੇ ਗਰੂਬ ਵੀ ਉਹ ਜਾਂਦਾ ਨਜ਼ਰ ਵੀ ਆਉਂਦਾ ਨਜ਼ਰਾਂ ਤੋਂ
ਉਜਲ ਵੀ ਹੋ ਜਾਂਦਾ, ਉਹਦੀ ਰੋਸ਼ਨੀ ਆਉਂਦੀ ਵੀ ਗੇ, ਉਹਦੀ ਰੋਸ਼ਨੀ ਮੁੱਕ ਵੀ ਜਾਂਦੀ ਗੇ, ਉਹਦੀਆਂ ਕਿਰਨਾਂ ਆਉਂਦੀਆਂ ਵੀ ਨੇ, ਕਿਰਨਾਂ ਖਤਮ ਵੀ ਹੋ ਜਾਂਦੀਆਂ ਨੇ। ਇਹ ਕੰਜੜਾ ਸਿਰਾਜੇ ਮੁਨੀਰੇ ਨਾ, ਇਹ ਆਫਤਾਬੇ ਨਬੂਵਤ ਤੁਲੂ ਤੇ ਹੋਇਆ, ਪਰ ਗੁਰੂ ਹੋ ਸਕਦਾ ਨਹੀਂ ਹੋ ਸਕਦਾ। ਇਹਦੀਆਂ ਰੋਸ਼ਨੀਆਂ ਫੈਲੀਆਂ ਤੇ ਜ਼ਰੂਰ ਨੇ, ਮਗਰ ਰੋਸ਼ਨੀਆਂ ਮੁੱਕ ਨਹੀਂ ਸਕਦੀਆਂ। ਇਹਦੀਆਂ ਕਿਰਨਾਂ ਬੜੀਆਂ ਤੇ ਜ਼ਰੂਰ ਨੇ, ਪਰ ਕਿਰਨਾਂ ਖਤਮ ਨਹੀਂ ਹੋ ਸਕਦੀਆਂ। ਉਹ ਕਾਇਨਾਤ ਦੇ ਲੋਕੋ, ਫਕੀਰ ਹੱਥ ਬੰਨ ਕੇ ਪੰਗਲਾ ਕੋ ਗੇਰਾ ਦੀ ਸਰਜ਼ਮੀਨ ਤੇ ਸਵਾਲ ਕਰਨਾ ਚਾਹੁੰਦੇ, ਜਿਹੜਾ ਸਿਰਾਜੇ ਬਹਾਜ ਹੈ, ਜਿਹੜਾ ਚੜਿਆ ਰਾਤ ਮੁੱਕ ਗਈ, ਜਿਹੜਾ ਚੜਿਆ ਤਾਰੀਕੀ ਮੁੱਕ ਗਈ, ਉਹ ਜਿਹਨੂੰ ਰੱਬ ਨੇ ਕੱਲਾ ਸੂਰਜ ਆਖਿਆ ਉਹਨੇ ਤਾਰੀਕੀ ਮਿਟਾ ਦਿੱਤੀ, ਤੇ ਜਿਹਨੂੰ ਰੱਬ ਨੇ ਸਿਰਾਜ ਮੁਨੀਰ ਆਖਿਆ ਉਹ ਤਲੂ ਹੋਇਆ, ਤੇ ਸਿਰਫ ਤਿੰਨਾਂ ਬੰਦਿਆਂ ਨੂੰ ਫਾਇਦਾ ਹੋਇਆ। ਉਹ ਤਲੂ ਹੋਇਆ ਤੇ ਰੋਸ਼ਨੀ ਸਿਰਫ ਹਜ਼ਰਤ ਤੇ ਮਿਕਦਾਰ ਤੇ ਪਈ, ਉਹ ਤਲੂ ਹੋਇਆ ਉਹਦੀ ਕਿਰਨ ਸਿਰਫ ਸਲਮਾਨ ਫਾਰਸੀ ਤੇ ਪਈ, ਉਹ ਤਲੂ ਹੋਇਆ ਉਹਦੀਆਂ ਕਿਰਨਾਂ ਸਿਰਫ ਅਬੂ ਜ਼ਰ ਤੇ ਪਈਆਂ। ਬਸ ਤਿੰਨਾਂ ਤੋਂ ਇਲਾਵਾ ਸੂਰਜ ਕਿਸੇ ਨੂੰ ਚਮਕਾ ਨਾ ਸਕਿਆ, ਜਿਹਨੂੰ ਸਿਰਾਜੇ ਮੁਨੀਰ ਰੱਬ ਕਹੇ, ਜਿਹੜਾ ਤਲੂ ਹੋਵੇ ਗਰੂਬ ਨਾ ਹੋਵੇ, ਜਿਹੜਾ ਚੜ੍ਹੇ ਖਤਮ ਨਾ ਹੋਵੇ, ਜਿਹਦੀਆਂ ਕਿਰਨਾਂ ਖਤਮ ਨਾ ਹੋਵਣ। ਉਹਦੀਆਂ ਕਿਰਨਾਂ ਤੋਂ ਫਾਇਦਾ ਸਿਰਫ ਤਿੰਨਾਂ ਬੰਦਿਆਂ ਨੂੰ ਹੋਇਆ, ਕੋਈ ਚੋਰ ਚੋਰੀ ਕਰ ਗਿਆ, ਕੋਈ ਰੌਲਾ ਪੈ ਗਿਆ, ਕੋਈ ਖੱਪ ਪੈ ਗਈ ਏ। ਉਹ ਜਿਹਨੂੰ ਰੱਬ ਕੱਲਾ ਸੂਰਜ ਕਵੇ, ਉਹ ਪੂਰੀ ਦੁਨੀਆਂ ਨੂੰ ਚਮਕਾਏ, ਤੇ ਜਿਹਨੂੰ ਰੱਬ ਸਿਰਾਜੇ ਮੁਨੀਰ ਕਹੇ, ਉਹ ਸਿਰਫ ਤਿੰਨਾਂ ਬੰਦਿਆਂ ਨੂੰ ਚਮਕਾਏ। ਨਾ ਨਾ, ਪੈਦਾ ਕਰਨ ਵਾਲੇ ਰੱਬ ਦੀ ਕਸਮ ਏ, ਜਿਵੇਂ ਆਸਮਾਨ ਤੇ ਸੂਰਜ ਨੇ ਪੂਰੀ ਜ਼ਮੀਨ ਨੂੰ ਰੋਸ਼ਨ ਕੀਤੇ, ਐਵੇਂ ਸਿਰਾਜੇ ਮੁਨੀਰ ਨੇ ਪੈਗੰਬਰ ਦੇ ਸਾਰੇ ਸਹਾਬਾ ਦੇ ਸੀਨੇ ਰੋਸ਼ਨ ਕਰ ਛੱਡੇ ਨੇ। ਅੱਲਾਹੁ ਅਕਬਰ ਦਾ ਤਿੰਨ ਨਹੀਂ, ਸਾਰੇ ਸਹਾਬਾ, ਸਾਰੇ ਬੋਲੋ ਕਿੰਨੇ, ਸਾਰੇ, ਤਿੰਨ ਨਹੀਂ, ਇਹ ਸਿਰਾਜੇ ਮੁਨੀਰ ਏ, ਇਹ ਚਿਰਾਗ ਏ। ਇਹ ਚਿਰਾਗ ਇੰਜ ਦਾ ਏ, ਸੂਰਜ ਤੋਂ ਕਦੀ ਦੂਸਰਾ ਸੂਰਜ ਬਣਿਆ? ਕਦੀ ਸੁਣਿਆ ਜੇ ਕੋਈ ਦੂਜਾ ਸੂਰਜ ਵੀ ਚੜਿਆ ਹੋਵੇ ਬੰਗਲੇ ਵਾਲਿਆਂ ਤੇ? ਕੋਈ ਵੱਖਰਾ ਹੀ ਸੂਰਜ ਚੜ੍ਹਦਾ ਹੋਵੇ, ਹੈ ਕੋਈ ਰੌਲਾ? ਕਿਉਂਕਿ ਬੰਗਲੇ ਵਾਲੇ ਹੈ ਵੀ ਤਾਂ ਵੱਖਰੇ ਹੀ ਨੇ ਨਾ, ਕੋਈ ਵੱਖਰਾ ਸੂਰਜ ਇੰਜ ਤਾਂ ਨਹੀਂ ਨਾ ਹੁੰਦਾ, ਸੂਰਜ ਇੱਕੋ ਹੀ ਏ। ਲੇਕਿਨ ਮੇਰੇ ਪੈਗੰਬਰ ਚਿਰਾਗ ਨੇ, ਮੇਰੇ ਪੈਗੰਬਰ ਸਿਰਾਜੇ ਮੁਨੀਰ ਨੇ, ਸਿੱਦੀਕ ਦੇ ਸੀਨੇ ਦੇ ਅੰਦਰ ਸਦਾਕਤ ਦਾ ਚਿਰਾਗ ਜਲਿਆ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਫਾਰੂਕ ਦੇ ਸੀਨੇ ਦੇ ਅੰਦਰ ਅਦਾਲਤ ਦਾ ਚਿਰਾਗ ਜਲਿਆ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਉਸਮਾਨ ਦੇ ਸੀਨੇ ਦੇ ਅੰਦਰ ਸਖਾਵਤ ਦਾ ਚਿਰਾਗ ਜਲਿਆ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਅਲੀ ਦੇ ਸੀਨੇ ਦੇ ਅੰਦਰ ਸ਼ਜਾਅਤ ਦਾ ਚਿਰਾਗ ਜਲਿਆ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਹਸਨ ਦੇ ਸੀਨੇ ਦੇ ਅੰਦਰ ਤਹੱਮਲ ਦਾ ਚਿਰਾਗ ਜਲਿਆ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਮੇਰੇ ਹੁਸੈਨ ਦੇ ਸੀਨੇ ਦੇ ਅੰਦਰ ਸਬਰ ਦਾ ਚਿਰਾਗ ਜਲਿਆ ਤੇ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ, ਕਿਆਮਤ ਤੱਕ ਆਉਣ ਵਾਲੇ ਹਰ ਮੋਮਨ ਦੇ ਸੀਨੇ ਦੇ ਅੰਦਰ ਇਮਾਮ ਦਾ ਚਿਰਾਗ ਜਲਿਆ ਤੇ ਸਿਰਾਜੇ ਮੁਨੀਰ ਦੀ ਵਜ੍ਹਾ ਤੋਂ ਜਲਿਆ। ਅੱਲਾਹ ਅਕਬਰ ਅੱਲਾ, ਇਹਨੇ ਸਾਰੇ ਸਹਾਬਾ ਚਮਕਾਏ ਨੇ, ਬੋਲੋ ਸਾਰੇ ਸਹਾਬਾ, ਔਰ ਕਿਆਮਤ ਦੀਆਂ ਕੰਧਾਂ ਤੱਕ ਹਰ ਮੋਮਿਨ ਦਾ ਸੀਨਾ ਕਿੰਨੇ ਚਮਕਾਇਆ? ਸਿਰਾਜੇ ਮੁਨੀਰ ਨੇ ਚਮਕਾਇਆ। ਤਿੰਨ ਰਹਿ ਗਏ, ਤਿੰਨ ਰਹਿ ਗਏ, ਤਿੰਨ ਰਹਿ ਗਏ। ਅੱਲਾਹੁ ਅਕਬਰ ਅੱਲਾ, ਤਵੱਜੋ ਕਰਨਾ ਖਦਰਾ ਤੇਜ਼ੀ ਵਕਾਰੇ, ਸਾਰੇ ਚਿਰਾਗ ਜਲੇ ਨੇ, ਕੋਈ ਸਦਾਕਤ ਦਾ, ਕੋਈ ਅਦਾਲਤ ਦਾ, ਕੋਈ ਸਖਾਵਤ ਦਾ, ਕੋਈ ਹਯਾ ਦਾ। ਅੱਲਾ ਅੱਲਾ, ਸਿੱਦੀਕ ਉਮਰ ਮਿਸਾਲੀ ਹੈ, ਗਨੀ ਅਲੀ ਨਿਰਾਲੇ ਹੈ, ਚਿਰਾਗ ਜਲੇ ਨੇ। ਸਿੱਦੀਕ ਉਮਰ, ਸਿੱਦੀਕ ਉਮਰ ਮਿਸਾਲੀ ਹੈ, ਗਨੀ ਅਲੀ ਨਿਰਾਲੇ ਹੈ। ਅੱਲਾ ਹੈ, ਅੱਲਾ ਹੈ ਬਲੀ ਉਨਕਾ, ਔਰ ਵੋ ਅੱਲਾ ਵਾਲੇ ਹੈ। ਅੱਲਾਹੁ ਅਕਬਰ, ਮੁਖਤਸਰ ਬਤਾਓ ਤੁਮਕੋ, ਅਜ਼ਮਤੇ ਸਹਾਬਾ ਕੀ, ਮੁਖਤਸਰ ਬਤਾਓ ਤੁਮਕੋ, ਅਜ਼ਮਤੇ ਸਹਾਬਾ ਕੀ। ਅੱਲਾ ਕਾ ਕੁਰਾਨ ਦੇਖੋ, ਜਗਾ ਜਗਾ ਹਵਾਲੇ ਹੈ,
अल्लाह का कुरान देखो, जगह जगह हवाले है। रब दे कुरान दा तीसरा मुकाम है, अज ऐतां बड़ियां ने, टाइम बड़ा थोड़ा है, अल्लाह पर तुसी तवज्जो करते जाओ। जरा तीसरा मुकाम सूरा अल्लाह दा बे खाल के कायनात दा कुरान है, अल्लाह फरमाते ने अन्नबियुला बिल मुमिनीना मिन अनफुसिहिम व अज़वाजुहुम महातुहुम। पर मैं सुनो कायनात दे लोगो, जेडे मोमिनीन ने, कौन ने? मोमिनीन ना सुनिया सुनिया लगता है ना, कई एवें बनाई फिरते हैं कैलेंडर आते मोमिनीन मोमिनीन, इश्तिहार आते मोमिनीन मोमिनीन, होंदे कौन ने? النبی اولا بالمؤمنین، رب دا قرآن ہے۔ فرمایا کائنات دے لوگو مومنین کون نے؟ اللہ دسونا۔ فرمایا آؤ تانوں مومنین دی انج دی نشانی دسیے، قیامت دیاں کندا تک مومنین لبنے بڑے سوکھے نے، لب جان گے، مسجد چوں لبنا ہووے تاں لبن گے، بازار چوں لبنا ہووے تاں لب جان گے۔ اکو نشانی ہے، بڑیاں نہیں بہتیاں نہیں، اکو نشانی نہیں ہے تے بڑیاں نے، پر ایک تانوں پتے دی نشانی، پتے دی نشانی دس دیواں۔ اللہ جی مومنین دیاں نشانیاں کی نے؟ ایتھے تے ہر پرلم پرلم مومنین بنے پھردے نے۔ اللہ تسی دسنا مومنین کون نے؟ فرمایا النبی اولا بالمؤمنین من انفسہم، کائنات دے لوگو مومنین دی نشانی اے وے، مومنین جڑے نے وہ اللہ دے پیغمبر دی بڑی عزت کر دے نے، نبی پاک دا بڑا احترام کر دے نے، سونے آن کنا کہ اللہ کنا کو احترام کر دے نے۔ فرمایا اتنا احترام کر دے نے کہ میرے پیغمبر دیاں بیویاں نو امی کہہ کے بلان دے نے، میرے پیغمبر دیاں بیویاں نو ماما کہہ کے بلان دے نے۔ جدو سیدہ عائشہ دا نام دے کہہ دے نے امی عائشہ، جدو سیدہ خدیجہ دا نام دے کہہ دے نے امی خدیجہ، جدو سیدہ حفصہ دا نام دے کہندے نے امی حفصہ، جدو سیدہ جوہریہ دا نام دے کہندے نے امی جوہریہ۔ ایک قیامت دیاں کمتا تک مومنین دی نشانی ہے، ہووے مومن میرے پیغمبر دی ازواج مطہرات نو نہ مننے، ہووے مومن میرے پیغمبر دیاں بیویاں دے بارے اگرچہ مگرچہ کہے، ہووے مومن میرے پیغمبر دیاں بیویاں دے بارے کچھ نہ کچھ کہے۔ پیدا کرن والے رب دی قسم ہے، جڑا مومن ہوئے گا میرے پیغمبر دیاں بیویاں نو ماں کہہ کے بلائے گا، تے جڑا میرے پیغمبر دیاں بیویاں نو امی کہہ کے نہ بلاوے، امی والی قدر نہ کرے، اور جو مرضی بنیا پھرے مومن بن سکدا؟ اے پکی نشانی جے جاؤ یاد کر لو، لب لو لب لو لب لو، اینک لا کے لب لو، اینک لا کے لب لو، کہ لا کے کیوں لبنا ہے؟ یہ نشانی ہے جی، اللہ اللہ اللہ۔ میرے پیغمبر دے صحابہ دے امام تو سانو ایمان ملیا ہے، صحابہ تو سانو کی ملیا ہے؟ ایمان ملیا۔ فَإِنْ آمَنُوا بِمِثْلِ مَا آمَنْتُمْ بِهِ فَقَدِ اهْتَدَوْا، میری تیری ہدایت تو دو ہوئے گی جدو میرا تیرا ایمان پیغمبر دے صحابہ نال کراس میچ کر جائے گا۔ اللہ اکبر، اللہ میں قربان جاوا، رب نو ایمان چنگا لگدا ہے صحابہ دا۔ ولکن اللہ حبب الیکم الایمان، اللہ اکبر، اللہ والا کہندا ہے صحابہ دا ایمان اللہ نو پسند آیا، او جنتی ہر یار مدینے والے دا، جنتی ہر یار مدینے والے دا، بن جاتا بیدار مدینے والے دا۔ اللہ اکبر، اللہ چوتھی ہفتے وار کرنا درا، اللہ رب دا قرآن جناب کی بیان کردا ہے، اللہ فرما دینے للفقراء المہاجرین الذین خرجوا من دیارہم و اموالہم یبتغون فضلا من اللہ و رضوانا و ینصرون اللہ و رسولہ اولئک هم الصادقون والذین تبوؤوا الدارہ
wal iman min qablihim man hajara ilayhim wa la yajiduna fi sudurihim hajatan mimma utu wa yusiruna ala anfusihim wa law kana bihim khasasa wa man yukashu nafsi fa ulaika humul muflihun wal ladina yaquluna allahu akbar la par main kainat de logo momina logan di gallan ho rahiyan ne farmaya pehle log kede ne paigambar de pehle sahaba ਜਿਨ੍ਹਾਂ ਆਪਣਾ ਮਾਲ ਛੱਡ ਦਿੱਤਾ ਆਪਣੇ ਘਰ ਛੱਡ ਦਿੱਤੇ ਕਿਹਦੇ ਵਾਸਤੇ ਰੱਬ ਦੀ ਰਜ਼ਾ ਦੀ ਖਾਤਰ ਸਾਰਾ ਕੁਝ ਛੱਡ ਕੇ ਤੇ ਚੱਲ ਪਏ ਮਦੀਨੇ ਦੇ ਵੱਲ ਮਦੀਨੇ ਆ ਗਏ ਅੱਲਾ ਜਿਹੜੇ ਸਾਰਾ ਕੁਝ ਛੱਡ ਕੇ ਮਦੀਨੇ ਆਏ ਨੇ ਕੌਣ ਨੇ ਫਰਮਾਇਆ ਉਲਾਇਕਾ ਮੂਸਾ ਦੇ ਕੋਲ ਸਾਰੇ ਸੱਚੇ ਨੇ ਹੁਣ ਅਗਲਿਆਂ ਦੀ ਗੱਲ ਏ ਵੱਲਦੀਨਾ ਤਬਵਾ ਉਤਾਰਾ ਵੱਲ ਈਮਾਨਾ ਮਿਨ ਕਬਲਿਹਿਮ ਯੋ ਹਿਬੂਨ ਮਨ ਹਾਜ਼ਰਾ ਇਲਈਹਿਮ ਵਲਾ ਯਜਦੂਨ ਫੀ ਸਦੂਰਿਹਿਮ ਆਣ ਵਾਲੇ ਸੱਚੇ ਨੇ ਆਣ ਵਾਲਿਆਂ ਨੂੰ ਜਵਾਬ ਦੇਣ ਵਾਲੇ ਆਣ ਵਾਲਿਆਂ ਨੂੰ ਮਕਾਮ ਦੇਣ ਵਾਲੇ ਆਣ ਵਾਲੇ ਨੂੰ ਆਪਣੀਆਂ ਦੋਵਾਂ ਬੀਵੀਆਂ ਚ ਇੱਕ ਬੀਵੀ ਤਲਾਕ ਦੇ ਕਰਕੇ ਦੇਣ ਵਾਲੇ ਆਣ ਵਾਲਿਆਂ ਨਾਲ ਪਿਆਰ ਕਰਨ ਵਾਲੇ ਆਣ ਵਾਲੇ ਨਾਲ ਮੁਹੱਬਤ ਕਰਨ ਵਾਲੇ ਕੌਣ ਨੇ ਫਰਮਾਇਆ ਉਲਾਇਕਾ ਹੁਮੁਲ ਮੁਫਲਿਹੂਨ ਇਹ ਮੁਫਲਿਹੂਨ ਨੇ ਤੇ ਤੀਸਰਾ ਗਰੋਹ ਕਿੰਨਾ ਹੈ ਫਰਮਾਇਆ ਵੱਲਜ਼ੀਨਾ ਜਾਊ ਮਿਨ ਬਾਦਿਹਿਮ يقولون ربنا اغفر لنا ولإخواننا الذين سبقونا بالإيمان ولا تجعل في قلوبنا غلا للذين آمنوا تیتیوں نے جڑے صحابہ تو باپ دندر آئے اللہ او کی کر دینے فرمایا ہاتھ چک کے پہلے آواز دے دعاواں کر دینے غیبتہ نہیں کر دے ہاتھ چک کے پہلے آواز دے دعاواں کر دینے گالیاں نہیں کر دے ਹੱਥ ਚੁੱਕ ਕੇ ਪਹਿਲੇ ਆਵਾਜ਼ ਤੇ ਰੱਬ ਕੋਲੋਂ ਮਗਫਰਤ ਮੰਗਦੇ ਨੇ ਐਬ ਨਹੀਂ ਲੱਭਦੇ ਫਿਰਦੇ ਸਬਕੂਨਾ ਬਿਲ ਈਮਾਨ ਪਰ ਕਹਿੰਦੇ ਨੇ ਬਦਾਬ ਦਾ ਜਾਲ ਫੀ ਕੁਲੂ ਬਿਨਾ ਗਿਲਨ ਲਿਲਜ਼ੀਨਾ ਆਮਨੂ ਅੱਲਾ ਸੀ ਦੁਆ ਕਰਨੇ ਆ ਸਾਡੇ ਦਿਲਾਂ ਦੇ ਅੰਦਰ ਜਿਹੜੇ ਪਹਿਲੇ ਗੁਜ਼ਰ ਗਏ ਨੇ ਉਹਨਾਂ ਦੇ ਬਾਰੇ ਗੀਬਤ ਨਾ ਆਣ ਦੇਵੀ ਉਹਨਾਂ ਦੇ ਬਾਰੇ ਹਸਦ ਨਾ ਆਣ ਦੇਵੀ ਉਹਨਾਂ ਦੇ ਬਾਰੇ ਬੁਗਦ ਨਾ ਆਣ ਦੇਵੀ ਉਹ ਪਹਿਲੇ ਸੱਚੇ ਹੋ ਗਏ ਦੂਸਰੇ ਫਲਾ ਪਣ ਵਾਲੇ ਹੋ ਗਏ ਤੀਸਰੇ ਉਹਨਾਂ ਵਾਸਤੇ ਦੁਆਵਾਂ ਕਰਨ ਵਾਲੇ ਹੋ ਗਏ ਪਹਿਲੇ ਵੀ ਮੋਮਨ ਦੂਜੇ ਵੀ ਮੋਮਨ ਤੀਜੇ ਵੀ ਮੋਮਨ ਤੇ ਜਿਹੜੇ ਜ਼ਬਾਨ ਚੋ ਪੈਗੰਬਰ ਦੇ ਸਹਾਬਾ ਦੇ ਬਾਰੇ ਇੱਥੇ ਇੰਜ ਕੀਤਾ ਉੱਥੇ ਇੰਜ ਕੀਤਾ ਇੱਥੇ ਇੰਜ ਹੋਇਆ ਉੱਥੇ ਇੰਜ ਹੋਇਆ ਉਹਨਾਂ ਦਾ ਨਾਮ ਮੋਮਨਾਂ ਵਿੱਚ ਸ਼ਾਮਲ ਵਦਾ ਤਜਲ ਫੀ ਕਲੋ ਬਿਨਾ ਗਿਲਨ ਲਿਲਜ਼ੀਨਾ ਮਨੂ ਰੱਬਨਾ ਇਨਕ ਰਊਫੁਰ ਰਹੀਮ ਅੱਲਾਹੁ ਅਕਬਰ ਅੱਲਾ ਤਵੱਜੋ ਕਰਨਾ ਖਦਰਾ ਤੇਜ਼ੀ ਵਕਾਰ ਗੌਰ ਕਰਨਾ ਚੰਦ ਮਿੰਟਾਂ ਅੰਦਰ ਗੱਲਾਂ ਸਮੇਟ ਜਾਵਾਂ ਮੇਰੇ ਪੈਗੰਬਰ ਦੇ ਸਹਾਬਾ ਇਮਾਮਦਾਰ ਸਹਾਬਾ ਮੇਰੇ ਪੈਗੰਬਰ ਦੇ ਸਹਾਬਾ ਕੁਰਾਨ ਵਾਲੇ ਸਹਾਬਾ ਤਬਕਾ ਇਬਨੇ ਸਾਦ ਅੰਦਰ ਮੌਜੂਦ ਏ ਮਜਮਾਉ ਸਹਾਬਾ ਅੱਲਾਹੁ ਅਕਬਰ ਇਬਨੇ ਨਈਮ ਅਸਫਹਾਨੀ ਉਹਨਾਂ ਦੀ ਕਿਤਾਬ ਅੰਦਰ ਮੌਜੂਦ ਏ ਸੈਯਦਾ ਜ਼ੁਨੈਰਾ ਰਜ਼ੀ ਅੱਲਾਹੁ ਤਾਲਾ ਅਨਹਾ ਮੇਰੇ ਪੈਗੰਬਰ ਦੀ ਸਹਾਬੀਆ ਸ਼ੁਰੂ ਵਕਤ ਅੰਦਰ ਇਸਲਾਮ ਕਬੂਲ ਕੀਤਾ ਏ ਬੜੇ ਗਰੀਬ ਕਰਦੀਆਂ ਨੇ ਇਹਨਾਂ ਨੂੰ ਸੰਗਲਾਂ ਨਾਲ ਬੰਨ ਦਿੱਤਾ ਜਾਂਦਾ ਹੈ ਪਰ ਬੰਨ ਕੇ ਕਾਫਰ ਕਹਿੰਦੇ ਨੇ ਸੁਨਹਿਰਾ ਯਾ ਤੈਨੂੰ ਕਲਮਾ ਛੱਡਣਾ ਪਏਗਾ ਜੇ ਤੂੰ ਕਲਮਾ ਨਹੀਂ ਛੱਡੇਗੀ ਅਸੀਂ ਤੈਨੂੰ ਉਹ ਸਜ਼ਾ ਦੇਵਾਂਗੇ ਜਿਹੜੀ ਅੱਜ ਤੱਕ ਕੋਈ ਕਿਸੇ ਨੂੰ ਨਹੀਂ ਦੇ ਸਕਦਾ ਪਰ ਮੈਂ ਇਸਲਾਮ ਨਹੀਂ ਛੱਡਿਆ ਜਾ ਸਕਦਾ ਸਜ਼ਾ ਜਿਹੜੀ ਦੇਣਾ ਚਾਹੁੰਦੇ ਹੋ ਦੇ ਲਾਉਣਾ ਇਹਨਾਂ ਲੋਹੇ ਦੀਆਂ ਸਰਾਖਾਂ ਗਰਮ ਕਰ ਲਈਆਂ ਨੇ ਤਪਾ ਲਈਆਂ ਨੇ ਹਾਏ ਗਰਮ ਹੋ ਕਰਕੇ ਉਹਨਾਂ ਦਾ ਰੰਗ ਸੁਰਖ ਹੋ ਗਿਆ ਕਹਿੰਦੇ ਨੇ ਐ ਵੇਖਣਾ ਦੁਨਹਿਰਾ ਅੱਖਾਂ ਚੋਂ ਕੀ ਕੁਝ ਵੇਖਦੀ ਪਈਆਂ ਨਾ ਐ ਸਲਾਖਾਂ ਗਰਮ ਹੋ ਚੁੱਕੀਆਂ ਨੇ ਇਹ ਤੇਰੀਆਂ ਅੱਖਾਂ 'ਚ ਫੇਰ ਦਿੱਤੀਆਂ ਜਾਣ ਗਈਆਂ ਆਪ ਫਰਮਾਤੇ ਨੇ ਤੇ ਦੋ ਅੱਖਾਂ ਨੇ ਮੇਰੇ ਕੋਲ ਕਰੋੜਾ ਖੋਵੇ ਤੇ ਮੈਂ ਆਪਣੇ ਰੱਬ ਦੀ ਅਜ਼ਮਤ ਤੋਂ ਕੁਰਬਾਨ ਕਰ ਦੇਵਾਂ ਆਪਣੇ ਨਬੀ ਦੇ ਦੀਨ ਤੋਂ ਕੁਰਬਾਨ ਕਰ ਦੇਵਾਂ ਇਹਨਾਂ ਜ਼ਾਲਿਮਾਂ ਨੇ ਉਹ ਸਲਾਖਾਂ ਗਰਮ ਕਰ ਲਈਆਂ
ਦਿੱਤੀਆਂ ਔਰ ਕਰਮ ਕਰਕੇ ਜਨਾਬ ਦੇ ਜ਼ਨੀਰਾ ਦੀਆਂ ਅੱਖਾਂ ਦੇ ਅੰਦਰ ਫੇਰ ਦਿੱਤੀਆਂ ਨੇ, ਚੀਖਾਂ ਬੁਲੰਦ ਹੋ ਜਾਂਦੀਆਂ ਨੇ ਸੈਯਦਾ ਦੁਨਹਿਰਾ ਦੀਆਂ। ਕਾਇਨਾਤ ਦੇ ਲੋਕੋ, ਵੇਖਣ ਵਾਲਿਆਂ ਦੇ ਕਲੇਜੇ ਫਟਣ ਲੱਗ ਪੈਂਦੇ ਨੇ, ਇਤਨਾ ਬੜਾ ਜ਼ੁਲਮ ਕਰ ਦਿੱਤਾ ਇਹਨਾਂ। ਬਦਬਖਤ ਗੁਜਾਲ ਮਈਆ ਹੱਸਦਾ ਤੇ ਕਹਿੰਦਾ, ਵੇਖ ਸਾਡੇ ਮਹਬੂਬ ਨੇ ਤੈਨੂੰ ਅੰਨਿਆ ਕਰ ਦਿੱਤਾ ਹੈ, ਜਿਹਨੂੰ ਅਸੀਂ ਪੂਜਨੇ ਆ ਉਹਨੇ ਤੈਨੂੰ ਅੰਨਿਆ ਕਰ ਦਿੱਤਾ ਹੈ। ਸੈਯਦਾ ਦੁਨਹਿਰਾ ਰੋਂਦੀਆਂ ਰੋਂਦੀਆਂ ਫਰਮਾਉਂਦੀਆਂ ਨੇ, ਨਾ ਨਾ ਤੂੰ ਝੂਠ ਬੋਲਦਾ ਪੀਏ, ਤੇਰਾ ਮਹਬੂਬ ਕੁਝ ਨਹੀਂ ਕਰ ਸਕਦਾ, ਤੇ ਬੇਚਾਰਾ ਪੱਥਰ ਦਾ ਹੈ, ਧੁੱਪੇ ਹੋਵੇ ਧੁੱਪੇ ਤੋਂ ਉੱਠ ਕੇ ਛਾਵੇਂ ਨਹੀਂ ਜਾ ਸਕਦਾ, ਛਾਵੇਂ ਹੋਵੇ ਉੱਠ ਕੇ ਧੁੱਪੇ ਨਹੀਂ ਆ ਸਕਦਾ, ਜਿਹੜਾ ਆਪ ਤੁਰ ਨਾ ਸਕੇ ਉਹ ਜਿਹੜਾ ਉੱਠ ਕੇ ਧੁੱਪੇ ਤੋਂ ਛਾਵੇਂ ਤੇ ਛਾਵੇਂ ਤੋਂ ਧੁੱਪੇ ਨਾ ਹੋ ਸਕੇ, ਉਹ ਜਨਹਿਰਾ ਦੀਆਂ ਅੱਖਾਂ ਕਿਵੇਂ ਲੈ ਸਕਦਾ ਹੈ। ਇਸ ਵਾਰ ਤੇ ਤੇਰੇ ਮਹਬੂਬ ਨੇ ਕੁਝ ਨਹੀਂ ਕੀਤਾ। ਉਹ ਕਹਿੰਦਾ, ਚੱਲ ਜਨਹਿਰਾ ਅੱਜ ਫਿਰ ਟੱਕ ਲਾ ਦਿੰਦੇ ਹਾਂ। ਫਿਰ ਮੈਂ ਕੀ ਟੱਕ ਲਾਣੇ, ਆਖੇ ਮੇਰੇ ਮਹਬੂਬ ਨੇ ਅੱਖਾਂ ਲੈ ਲਈਆਂ, ਆਪਣੇ ਮਹਬੂਬ ਨੂੰ ਕਹਿ ਤੈਨੂੰ ਵਾਪਸ ਕਰ ਦੇਵੇ, ਮੇਰਾ ਮਹਬੂਬ ਇਤਨਾ ਤਾਕਤ ਵਾਲਾ ਹੈ, ਉਹਨੇ ਅੱਖਾਂ ਤੇਰੀਆਂ ਖਤਮ ਕਰ ਦਿੱਤੀਆਂ ਨੇ, ਹੁਣ ਜੇ ਤੇਰਾ ਮਹਬੂਬ ਤਾਕਤ ਵਾਲਾ ਹੋਇਆ ਉਹ ਅੱਖਾਂ ਤੈਨੂੰ ਵਾਪਸ ਕਰ ਦੇਵੇਗਾ। ਕਾਇਨਾਤ ਦੇ ਲੋਕੋ, ਸੈਯਦਾ ਸੁਨਹਿਰਾ ਆਪਣੇ ਆਪ ਸਮਾਨਾਂ ਵੱਲ ਆਪਣੇ ਹੱਥ ਉਠਾਉਂਦੀਆਂ ਨੇ ਔਰ ਫਰਮਾਉਂਦੀਆਂ ਨੇ, ਮੇਰੇ ਅੱਲਾ ਮੈਂ ਤੈਨੂੰ ਕਦੀ ਨਾ ਕਹਿੰਦੀ, ਮੇਰੇ ਕੋਲ ਜੇ ਖਤਾ ਰੱਖੁੰਦੀ ਤੇ ਮੈਂ ਤੇਰੇ ਦੀਨ ਤੋਂ ਕੁਰਬਾਨ ਕਰ ਦਿੰਦੀ, ਮੇਰੇ ਕੋਲ ਕਰੋੜ ਅੱਖਾਂ ਹੁੰਦੀਆਂ ਮੈਂ ਤੇਰੇ ਦੀਨ ਤੋਂ ਨਿਛਾਵਰ ਕਰ ਦਿੰਦੀ, ਲੇਕਿਨ ਮਾਲਿਕਾ ਹੁਣ ਮੇਰੀ ਇੱਜ਼ਤ ਦਾ ਮਸਲਾ ਨਹੀਂ ਰਹਿ ਗਿਆ, ਹੁਣ ਤੇਰੀ ਇੱਜ਼ਤ ਦਾ ਮਸਲਾ ਬਣ ਗਿਆ ਹੈ। ਮੌਲਾ ਕਰੀਮਾ, ਐ ਮੇਰੇ ਅੱਲਾ, ਇਹਨਾਂ ਅੱਖਾਂ ਨੂੰ ਲੁਟਾਉਣ ਤੇ ਤੂੰ ਕਾਦਰ ਹੈ, ਤੂੰ ਕਰ ਸਕਨੇ। ਸੈਯਦਾ ਦੁਨਹਿਰਾ ਦੇ ਹੱਥ ਆਸਮਾਨਾਂ ਵੱਲ ਉੱਠੇ ਨੇ, ਆਵਾਜ਼ਾਂ ਬੁਲੰਦ ਨੇ, ਆਹੋ ਤਾਰੀਆਂ ਤੇ ਸਿਸਕੀਆਂ ਬੁਲੰਦ ਨੇ। ਕਾਇਨਾਤ ਦੇ ਲੋਕੋ, ਮੱਕਾ ਮੁਕਰਮਾ ਦੇ ਤਰੋ ਦੀਵਾਰ ਗਵਾਹ ਨੇ, ਸੈਯਦਾ ਦੁਨਹਿਰਾ ਨੇ ਚੀਖ ਮਾਰੀ, ਮੇਰੇ ਰੱਬ ਦੀ ਰਸ਼ਨ ਜਾ ਕਰਕੇ ਟਕਰਾਈ, ਹਜੇ ਦੁਨਹਿਰਾ ਦੇ ਹੱਥ ਵਾਪਸ ਨਹੀਂ ਆਏ, ਮੇਰੇ ਰੱਬ ਨੇ ਅੱਖਾਂ ਵਾਪਸ ਕਰ ਛੱਡੀਆਂ ਨੇ। ਸੈਯਦਾ ਦੁਨਹਿਰਾ ਦੀਆਂ ਅੱਖਾਂ ਮੇਰੇ ਮਾਲਕ ਨੇ ਠੀਕ ਕਰ ਦਿੱਤੀਆਂ ਨੇ। ਉਹ ਸਹਾਬਾ ਉਹਨੇ ਜਿਨ੍ਹਾਂ ਨਾਲ ਰੱਬ ਇਤਨਾ ਪਿਆਰ ਕਰਦਾ ਹੈ, ਸਹਾਬਾ ਉਹਨੇ ਜਿਨ੍ਹਾਂ ਨਾਲ ਕਾਇਨਾਤ ਦਾ ਰੱਬ ਇਤਨੀ ਮੁਹੱਬਤ ਕਰਦਾ ਹੈ। ਅੱਲਾਹੁ ਅਕਬਰ। ਹਜ਼ਰਤ ਅਬੂ ਜ਼ਰ ਗਫਾਰੀ ਸਭ ਕੋ ਨਰਦੀ ਅੱਲਾਹੁ ਤਾਲਾ ਅਨਹੁ, ਮੁਸਨਦ ਅਹਿਮਦ ਅੰਦਰ ਵੈਤ ਮੌਜੂਦ ਨਾ। ਹਜ਼ਰਤ ਅਬੂ ਜ਼ਰ ਗਫਾਰੀ ਮਦੀਨਾ ਛੱਡ ਕੇ ਇੱਕ ਦੂਰ ਦੇ ਇਲਾਕੇ ਦੇ ਅੰਦਰ ਜਾ ਕਰਕੇ ਰਹਿਣ ਲੱਗ ਪੈਣਾ। ਆਪ ਫਰਮਾਉਂਦੇ ਨੇ, ਮੈਂ ਸ਼ਹਿਰ ਅੰਦਰ ਨਹੀਂ ਰਹਿਣਾ ਚਾਹੁੰਦਾ, ਮੈਂ ਫਿਤਨਿਆਂ ਤੋਂ ਬਚ ਕੇ ਅਲੱਗ ਰਹਿਣਾ ਚਾਹੁੰਦਾ ਵਾਂ। ਇੱਕ ਜੰਗਲ ਵੀ ਆਪਾਮ ਦਾ ਇਲਾਕਾ ਹੈ, ਮਦੀਨੇ ਤੋਂ ਕਾਫੀ ਦੂਰ ਹੈ, ਉੱਥੇ ਜਾ ਕਰਕੇ ਹਜ਼ਰਤ ਅਬੂ ਜ਼ਰ ਰਜ਼ੀ ਅੱਲਾਹੁ ਤਾਲਾ ਅਨਹੁ ਰਹਿਸ਼ ਪਜ਼ੀਰ ਹੋ ਜਾਂਦੇ ਨੇ। ਕਈ ਦਿਨ ਗੁਜ਼ਰੇ, ਇੱਕ ਦਿਨ ਹਜ਼ਰਤ ਅਬੂ ਜ਼ਰ ਬਿਮਾਰ ਹੋ ਜਾਂਦੇ ਨੇ, ਇੰਨੀ ਤਬੀਅਤ ਖਰਾਬ ਹੋ ਜਾਂਦੀ ਹੈ ਕਿ ਮੌਤ ਦਾ ਵਕਤ ਕਰੀਬ ਆ ਜਾਂਦਾ ਹੈ। ਆਪ ਦੀ ਸੌਜਾ ਮੁਤਰਮਾ ਕੋਲ ਬੈਠੀਆਂ ਨੇ, ਅੱਲਾਹੁ ਅਕਬਰ ਫਰਮਾਉਂਦੇ ਨੇ, ਇਹ ਮੇਰੀ ਬੀਬੀ, ਮੈਨੂੰ ਲੱਗਦਾ ਕਿ ਮੈਂ ਆਪਣੇ ਖਾਲਕੇ ਹਕੀਕੀ ਨੂੰ ਜਾ ਮਿਲਾਂਗਾ, ਤੂੰ ਪਾਣੀ ਗਰਮ ਕਰਕੇ ਰੱਖ ਲੈ ਜਿਹਦੇ ਨਾਲ ਤੂੰ ਮੈਨੂੰ ਗੁਸਲ ਦੇਣਾ ਹੈ। ਉਹ ਰੋਣ ਲੱਗ ਜਾਂਦੀ ਹੈ, ਹਿਜਕੀਆਂ ਵੱਜ ਜਾਂਦੀਆਂ ਨੇ। ਆਪ ਫਰਮਾਉਂਦੇ ਨੇ, ਤੂੰ ਕਿਉਂ ਰੋਂਦੀ ਪਈ ਹੈ? ਉਹ ਕਹਿੰਦੀ ਹੈ, ਤੁਹਾਡੇ ਜਾਮ ਦਾ ਸਦਮਾ ਤੇ ਬੜੇ, ਪਰ ਮੈਂ ਔਰਤ ਦਾਤਾਂ ਤੇ ਕੱਲੀਆਂ, ਤੁਹਾਨੂੰ ਗੁਸਲ ਕੌਣ ਦੇਗਾ, ਤੁਹਾਨੂੰ ਕਫਨ ਕੌਣ ਦੇਗਾ, ਤੁਹਾਡਾ ਜਨਾਜ਼ਾ ਕੌਣ ਪੜੇਗਾ, ਔਰ ਤੁਹਾਨੂੰ ਚੁੱਕ ਕੇ ਤੇ ਕਬਰ ਅੰਦਰ ਕੌਣ ਉਤਾਰੇਗਾ। ਆ ਮੁਸਕੁਰਾ ਕੇ ਫਰਮਾਉਂਦੇ ਨੇ, ਇਸ ਗੱਲ ਦੀ ਤੂੰ ਪਰਵਾਹ ਨਾ ਕਰ, ਇੱਕ ਦਿਨ ਅਸੀਂ ਨਬੀ ਪਾਕ ਕੋਲ ਬੈਠੇ ਹੋਏ ਸਾਂ, ਅੱਲਾਹ ਦੇ ਪੈਗੰਬਰ ਨੇ ਫਰਮਾਇਆ, ਤੁਹਾਡੇ ਵਿੱਚ ਕਿੰਜ ਦਾ ਬੰਦਾ ਬੈਠਾ ਹੈ, ਉਹਨੂੰ ਜੰਗਲ ਪਿਆ ਪਾਮ ਦੇ ਅੰਦਰ ਮੌਤ ਆਏਗੀ, ਉਹਦਾ ਜਨਾਜ਼ਾ ਇੱਕ ਮੁਸਲਮਾਨਾਂ ਦਾ ਬੜਾ ਵੱਡਾ ਲਸ਼ਕਰ ਆ ਕੇ ਪੜੇਗਾ, ਬੜਾ ਵੱਡਾ ਲਸ਼ਕਰ ਹੋਏਗਾ, ਉਹ ਆ ਕੇ ਜਨਾਜ਼ਾ ਵੀ ਪੜੇਗਾ, ਉਹ ਕਫਨ ਵੀ ਦੇਗਾ, ਉਹ ਦਫਨ ਵੀ ਕਰੇਗਾ। ਮੇਰੀ ਬੀਵੀ, ਉਦੋਂ ਜਿੰਨੇ ਬੰਦੇ ਬੈਠੇ ਸਨ ਸਾਰੇ ਦੁਨੀਆਂ ਤੋਂ ਚਲੇ ਗਏ ਨੇ, ਮੈਂ ਇਕੱਲਾ ਰਹਿ ਗਿਆ ਵਾਂ। ਇਸ ਆਪ ਤੇ ਤੂੰ ਘਬਰਾ ਨਾ, ਤੂੰ ਤਿਆਰੀ ਕਰ, ਲਸ਼ਕਰ ਆਇਆ ਕਿ ਆਇਆ, ਕਿਉਂਕਿ ਕਾਇਨਾਤ ਵਾਲੀਆਂ ਦੀ ਗੱਲ ਗਲਤ ਹੋ ਸਕਦੀ ਹੈ, ਪਰ ਮੇਰੇ ਮਹਬੂਬ ਦੀ ਗੱਲ ਗਲਤ ਨਹੀਂ ਹੋ ਸਕਦੀ। ਸੈਯਦਨਾ ਹਜ਼ਰਤ ਅਬੂ ਜ਼ਰ ਗਫਾਰੀ ਰਜ਼ੀ ਅੱਲਾਹੁ ਤਾਲਾ ਅਨਹੁ ਅੱਖਾਂ ਬੰਦ ਕਰਦੇ ਨੇ, ਆਸ
ਅੱਕਰੀ ਹਿਚਕੀ ਲੈਂਦੇ ਨੇ, ਜਾਨ ਨਿਕਲ ਜਾਂਦੀ ਏ। ਆਪ ਦੀ ਬੀਵੀ ਰੋਂਦੀ ਰੋਂਦੀ ਉੱਠ ਕੇ ਕਟੀਲੇ ਤੇ ਚੜ੍ਹਦੀ ਏ, ਕੀ ਵੇਖਦੀ ਏ, ਇੱਕ ਪਾਸੋਂ ਘੋੜੇ ਦੌੜਦੇ ਹੋਇਆਂ ਦੇ ਪੈਣੇ ਨਾ, ਆਪ ਉੱਥੇ ਖੜੀਆਂ ਹੋ ਗਈਆਂ। ਉਹ ਲਸ਼ਕਰ ਚੱਲਦਾ ਚੱਲਦਾ ਆਪਣੇ ਇਸ਼ਾਰਾ ਕੀਤਾ, ਲਸ਼ਕਰ ਕਰੀਬ ਆਇਆ, ਫਰਮਾਇਆ ਐ ਲਸ਼ਕਰ ਵਾਲਿਓ ਤੁਹਾਡਾ ਸਰਦਾਰ ਕੌਣ ਏ, ਤੁਹਾਡਾ ਮੀਰ ਕੌਣ ਏ? ਲਸ਼ਕਰ ਵਾਲੇ ਕਹਿੰਦੇ ਨੇ ਸਾਡਾ ਮੀਰ ਪੈਗੰਬਰ ਦਾ ਸਹਾਬੀ ਜਨਾਬ ਅਬਦੁੱਲਾ ਬਿਨ ਮਸੂਦ ਨੇ ਰਜ਼ੀ ਅੱਲਾਹੁ ਤਾਲਾ ਅਨਹੁ। ਪਰ ਸਾਨੂੰ ਜਨਾਬ, ਅਸੀਂ ਲਸ਼ਕਰ ਦੇ ਅੰਦਰ ਸ਼ਾਮਿਲ ਹਾਂ। ਹਜ਼ਰਤ ਅਬਦੁੱਲਾ ਬਿਨ ਮਸੂਦ ਅੱਗੇ ਵੜਦੇ ਨੇ, ਬੀਬੀ ਜੀ ਤੁਸੀਂ ਕੌਣ ਹੋ? ਫਰਮਾਇਆ ਮੈਂ ਅਬੂ ਜ਼ਰ ਗਫਾਰੀ ਦੀ ਜਨਾਬ ਬੀਵੀ ਹਾਂ। ਅਬੂ ਜ਼ਰ ਗਫਾਰੀ ਦੁਨੀਆਂ ਤੋਂ ਚਲੇ ਗਏ ਨੇ, ਮੈਂ ਇਕੱਲੀ ਔਰਤ ਹਾਂ, ਨਾ ਕਫਨ ਦੇ ਸਕਦੀ ਹਾਂ, ਨਾ ਦਫਨ ਕਰ ਸਕਦੀ ਹਾਂ, ਨਾ ਗੁਸਲ ਦੇ ਸਕਦੀ ਹਾਂ। ਫਰਮਾਇਆ ਘਬਰਾਉਣ ਦੀ ਲੋੜ ਕੋਈ ਨਹੀਂ, ਅਸੀਂ ਆ ਗਏ ਹਾਂ, ਅਸੀਂ ਕਫਨ ਵੀ ਦੇਵਾਂਗੇ, ਦਫਨ ਵੀ ਕਰਾਂਗੇ, ਔਰ ਜਨਾਜ਼ਾ ਪੜ੍ਹਾਵਾਂਗੇ ਵੀ। ਕਾਇਨਾਤ ਦੇ ਲੋਕੋ, ਜਿਨ੍ਹਾਂ ਨੂੰ ਮੇਰੇ ਪੈਗੰਬਰ ਦੀ ਜ਼ੁਬਾਨ ਤੇ ਯਕੀਨ ਹੈ, ਉਹਨਾਂ ਦੇ ਮਾਂ ਤੇ ਤੈਨੂੰ ਯਕੀਨ ਕਿਉਂ ਨਹੀਂ? ਇਹ ਉਹ ਨੇ ਜਿਨ੍ਹਾਂ ਨੂੰ ਮੇਰੇ ਪੈਗੰਬਰ ਦੀ ਜ਼ੁਬਾਨ ਤੇ ਯਕੀਨ ਹੈ, ਤੈਨੂੰ ਯਕੀਨ ਨਹੀਂ? ਹਜ਼ਰਤ ਖੁਬੈਬ ਰਜ਼ੀ ਅੱਲਾਹੁ ਤਾਲਾ ਅਨਹੁ ਬਦਰ ਦੀ ਲੜਾਈ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ, ਮਹੀਨੇ ਹੁਰਮਤ ਵਾਲੇ ਸਨ। ਮੱਕੇ ਵਾਲੇ ਆਖਿਆ ਹੁਰਮਤ ਦੇ ਮਹੀਨੇ ਜੰਦਰ ਇਹਨੂੰ ਕਤਲ ਨਹੀਂ ਕਰਨਾ, ਇੱਕ ਕਮਰੇ ਜੰਦਰ ਬੰਦ ਕਰ ਦਿੱਤਾ। ਹੁਰਮਤ ਵਾਲੇ ਮਹੀਨੇ ਗੁਜ਼ਰੇ, ਗੁਜ਼ਰਨ ਤੋਂ ਬਾਅਦ ਇੱਕ ਡੇਟ ਮੁਕਰਰ ਕਰ ਦਿੱਤੀ, ਫਲਾਂ ਤਾਰੀਖ ਨੂੰ ਹਜ਼ਰਤ ਖੁਬੈਬ ਨੂੰ ਕਤਲ ਕੀਤਾ ਜਾਏਗਾ। ਕਤਲ ਕਰਨ ਅੰਦਰ ਇੱਕ ਦਿਨ ਬਾਕੀ ਹੈ। ਹਜ਼ਰਤ ਖੁਬੈਬ ਘਰ ਵਾਲਿਆਂ ਨੂੰ ਦਰਖਾਸਤ ਕਰਦੇ ਨੇ, ਮੈਂ ਜ਼ੇਰੇ ਨਾਫ ਬਾਲ ਸਾਫ ਕਰਨਾ ਚਾਹਨਾ, ਜਿਸਮ ਦੀ ਸਫਾਈ ਕਰਨਾ ਚਾਹਨਾ, ਮੈਨੂੰ ਉਸ ਤਰ੍ਹਾਂ ਦਿੱਤਾ ਜਾਏ। ਅੱਲਾਹੁ ਅਕਬਰ। ਅੱਲਾ ਉਸ ਖਾਤੂਨ ਨੇ ਘਰ ਵਾਲੀ ਨੇ ਆਪਣੇ ਇੱਕ ਕੰਮ ਸਿਨ ਬੱਚੇ ਦੇ ਕੱਦ ਤੰਦਰੁਸਤ ਰੱਬ ਬਣਾਇਆ, ਉਹ ਲੈ ਕਰਕੇ ਜਾਂਦਾ ਪਿਆ ਇਨਾ। ਹਜ਼ਰਤ ਖੁਬੈਬ ਰਜ਼ੀ ਅੱਲਾ ਖੁਦ ਨਾਲਾਮ ਦੇ ਕੋਲ ਪਹੁੰਚ ਜਾਂਦਾ। ਜਦੋਂ ਕੋਲ ਪਹੁੰਚ ਗਿਆ, ਅਚਾਨਕ ਮਾਂ ਦੇ ਦਿਲ ਅੰਦਰ ਖਿਆਲ ਆਇਆ, ਇਹ ਤੇ ਉਹ ਬੰਦੇ ਜਿਹਨੂੰ ਕੱਲ ਕਤਲ ਕਰ ਦਿੱਤਾ ਜਾਣਾ ਹੈ, ਮੈਂ ਕਿਤਨੀ ਬੜੀ ਗਲਤੀ ਕੀਤੀ ਹੈ, ਉਸ ਤਰ੍ਹਾਂ ਆਲਾ ਕਤਲ ਹੈ, ਹੋ ਸਕਦਾ ਮੇਰੇ ਬੇਟੇ ਨੂੰ ਕਿਤੇ ਕਤਲ ਨਾ ਕਰ ਦੇਵੇ, ਮੇਰੇ ਬੇਟੇ ਨੂੰ ਕਿਤੇ ਮਾਰ ਨਾ ਦੇਵੇ। ਦੌੜ ਕਰਕੇ ਜਾਂਦੀਆਂ ਨੇ, ਕੀ ਵੇਖਦੀਆਂ ਨੇ? ਹਜ਼ਰਤ ਖੁਬੈਬ ਦੇ ਹੱਥ ਅੰਦਰ ਉਸਤਰੇ, ਔਰ ਆਪ ਫਰਮਾਉਂਦੇ ਨੇ ਬੇਟਾ ਕਿਆ ਤੇਰੀ ਮਾਂ ਨੂੰ ਡਰ ਨਾ ਲੱਗਾ, ਤੈਨੂੰ ਮੇਰੇ ਕੋਲ ਖਲਾਉਂਦੇ ਆ, ਕਿਆ ਉਹਦੇ ਦਿਲ ਅੰਦਰ ਖਿਆਲ ਨਾ ਆਇਆ, ਇਹਨੂੰ ਤੇ ਕੱਲ ਅਸੀਂ ਮਾਰ ਦੇਣਾ, ਕਿਤੇ ਮੇਰੇ ਬੱਚੇ ਨੂੰ ਨਾ ਮਾਰ ਦੇਵੇ। ਇਹਨੀ ਗੱਲ ਸੁਣਨ ਤੋਂ ਬਾਅਦ ਉਹ ਮਾਂ ਪੁਕਾਰ ਕਰਕੇ ਕਹਿੰਦੀ ਹੈ, ਖੁਬੈਬ ਮੈਂ ਆਪਣੇ ਬੇਟੇ ਨੂੰ ਅੱਲਾ ਦੀ ਪਨਾਹ ਅੰਦਰ ਦੇਣਾ ਚਾਹੁੰਦੀ ਹਾਂ, ਮੇਰੇ ਬੇਟੇ ਤੇ ਕੋਈ ਜ਼ੁਲਮ ਨਾ ਕਰੀ। ਹਜ਼ਰਤ ਖੁਬੈਬ ਆਪਣਾ ਚਿਹਰਾ ਉਠਾਉਂਦੇ ਨੇ, ਅੱਖਾਂ ਚੋਂ ਆਂਸੂ ਬਰਸਦੇ ਨੇ, ਪਰ ਫਰਮਾਉਂਦੇ ਨੇ, ਬੀਬੀ ਤੂੰ ਮੁਸਲਮਾਨਾਂ ਨੂੰ ਸਮਝੀ ਕੋਈ ਨਹੀਂ, ਤੂੰ ਇਮਾਨ ਨੂੰ ਜਾਣੀ ਕੋਈ ਨਹੀਂ, ਅਸੀਂ ਜਿਹੜਾ ਕੁਰਾਨ ਪੜ੍ਹਨੇ ਆ, ਉਸ ਕੁਰਾਨ ਅੰਦਰ ਲਿਖਿਆ, ਵਲਾ ਯਕਤੁਲੁ ਨਫਸ ਅੱਲਤੀ ਹਰਮ ਅੱਲਾਹੁ ਇਲਾ ਬਿਲ ਹੱਕ। ਮੁਸਲਮਾਨ ਕਿਸੇ ਦਾ ਨਜਾਇਜ਼ ਕਤਲ ਨਹੀਂ ਕਰਿਆ ਕਰਦੇ। ਮੈਂ ਇਸ ਬੱਚੇ ਨੂੰ ਕਤਲ ਕਰਾਂ ਕਿਉਂ ਕਰਾਂ? ਮੈਂ ਮੁਸਲਮਾਨ ਹਾਂ, ਮੈਨੂੰ ਇਸਲਾਮ ਦੀ ਇਜਾਜ਼ਤ ਨਹੀਂ ਦਿੰਦਾ। ਇਹ ਸਹਾਬਾ ਨੇ ਜਿਨ੍ਹਾਂ ਕੁਰਾਨ ਤੋਂ ਜਿਦਣੀਆਂ ਲੁਤਾਈਆਂ ਨੇ, ਇਹ ਸਹਾਬਾ ਨੇ ਜਿਨ੍ਹਾਂ ਪੈਗੰਬਰ ਦੇ ਹੁਕਮ ਤੋਂ ਜਾਨਾਂ ਕੁਰਬਾਨ ਕਰ ਦਿੱਤੀਆਂ ਨੇ। ਅਗਰ ਇਹ ਮੋਮਨ ਨਹੀਂ ਫਿਰ ਦੁਨੀਆਂ 'ਤੇ ਮੋਮਨ ਕੌਣ ਹੈ? ਮੇਰੇ ਪੈਗੰਬਰ ਦੇ ਸਾਰੇ ਸਹਾਬਾ, ਸਾਰੇ ਜੰਨਤੀ, ਸਾਰੇ ਸਹਾਬਾ, ਸਾਰੇ ਇਮਾਮਦਾਰ, ਸਾਰੇ ਸਹਾਬਾ ਨੂੰ ਅੱਲਾ ਨੇ ਮਾਫ ਕਰ ਦਿੱਤਾ ਹੈ। ਵਾ ਆਖਰੁ ਦਾਵਾਨਾ ਅਲਹਮਦੁਲਿਲਾਹ।